वाहे गुरु वाहे गुरु वाहे गुरु तन्वाहे गुरु साहिब जियो दोए कर जोड़ मांगो एक दाना साहिब तुठ पावा सास सास नानक आराधे आठ पहर गुण गावा दंडौत बंदन अनेक बार सर्व कला सम्राथ डोलन ते राखो प्रभु नानक दे कर हाथ परम सम्मान योग चवर शतर तख्त दे मालिक साहिब श्री गुरु ग्रंथ साहिब सच्चे पातशाह जी दी पावन पवित्र हजूरी अंदर सुबाईमान गुरु सवारे सतसंगी जनों आप जी ने सतगुरु जी दे पावन पवित्र अमृत बचना दा रस पिना कीर्तन श्रवण कीता है जो पिछले दिना तो भगत धन्ना साहिब जी दे उचारण किए हुए शब्द दी विचार गुरु कृपा दे नाल आपां कर रहे हां। राग आसा विच भगत साहिब जी दे इस शब्द नूं असी आधार बना के विचार शुरू कीती है ते इस अमृत बचन दिया पहलियां दो तुकां जो रहाओ दी बचन ने परमत फिरत बहु जन्म बिलाने तन मन धन नहीं धीरे लालच बेख काम लुब्ध राता मन बिसरे प्रभ खीरे। कल तक आपां विचारिया सी कि भगत धन्ना जी दे बचन पता नहीं किन्ने कु जन्म हो गए ने भटकदिया होया नूं ना तां तन ने स्थिर रहना है हर जन्म विच तन भी बिनसिया
ਤੇ ਮਨ ਵੀ ਟਿਕਾਅ ਵਿੱਚ ਨਹੀਂ ਆਇਆ। ਤੀਸਰਾ ਬਚਨ ਕਿ ਜਿਤਨਾ ਮਰਜ਼ੀ ਧਨ ਇਕੱਤਰ ਕੀਤਾ ਪਰ ਉਹ ਧਨ ਵੀ ਅਖੀਰ ਨੂੰ ਸਾਥ ਛੱਡ ਗਿਆ, ਉਹ ਵੀ ਸਾਡੇ ਨਾਲ ਨਾ ਨਿਭਿਆ। ਤੇ ਭਗਤ ਸਾਹਿਬ ਕਹਿੰਦੇ ਦੋ ਗੱਲਾਂ ਨੇ, ਇੱਕ ਕਾਮ ਦੀ ਵਾਸ਼ਨਾ ਤੇ ਦੂਸਰਾ ਲਾਲਚ ਦੇ ਜ਼ਹਿਰ ਨੇ ਇਸ ਮਨ ਵਿੱਚੋਂ ਜਾਂ ਇਉਂ ਕਹਿ ਲਓ ਮਨੁੱਖ ਨੇ ਆਪਣੇ ਅੰਦਰ ਤੋਂ ਉਸ ਪ੍ਰਕਾਸ਼ ਰੂਪ ਖੀਰੇ ਪਰਮਾਤਮਾ ਨੂੰ ਭੁਲਾ ਦਿੱਤਾ। ਕੱਲ ਤੱਕ ਵਿਚਾਰ ਸੀ ਕਿ ਮਨ ਨਹੀਂ ਟਿਕਦਾ, ਅੱਜ ਦੀ ਵਿਚਾਰ ਅਸੀਂ ਉਸੇ ਲੜੀ ਨੂੰ ਅੱਗੇ ਤੋਰਨਾ ਹੈ ਕਿ ਮਨ ਦਾ ਨਾ ਟਿਕਣਾ, ਧਨ ਦਾ ਨਾ ਟਿਕਣਾ, ਲਾਲਚ ਔਰ ਕਾਮ ਦੀ ਵਾਸ਼ਨਾ ਨੇ ਅੰਦਰ ਦੇ ਟਿਕਾਓ ਨੂੰ ਖਤਮ ਕਰ ਦਿੱਤਾ। ਇਹਨਾਂ ਪਹਿਲੀਆਂ ਦੋ ਤੁਕਾਂ ਦੀ ਵਿਚਾਰ ਅੱਜ ਮੁਕੰਮਲ ਕਰ ਸਕੀਏ। ਰਹਾਓ ਦੇ ਬਚਨ ਨੇ ਆਪ ਜਿਤਨੇ ਗੁਰੂ ਚਰਨਾਂ ਵਿੱਚ ਉਪਸਥਿਤ ਹੋਏ ਹੋ, ਆਪ ਜੀ ਬਖਸ਼ੋ ਆਸੀਸ, ਕੋਈ ਵੀ ਰਸ਼ਨਾ ਹਜ਼ੂਰ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਤੋਂ ਵਾਂਝੀ ਨਾ ਹੋਵੇ। ਪਿਆਰ ਅਦਬ ਨਾਲ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਧੰਨਾ ਜੀ ਦੇ ਬਚਨਾਂ ਮੁਤਾਬਕ ਕਿ ਕਈ ਜਨਮਾਂ ਦਾ ਇਹ ਤੁਰਿਆ ਹੋਇਆ ਮਨ ਇਸ ਦੇ ਅੰਦਰ ਟਿਕਾ ਨਹੀਂ ਬਣ ਰਿਹਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਨੁਸਾਰ ਹਜ਼ੂਰ ਨੇ ਮਨੁੱਖੀ ਜੀਵਨ ਨੂੰ ਸਹੀ ਮਾਰਗ ਪ੍ਰਦਾਨ ਕਰਨ ਲਈ ਇਸ ਮਨ ਨੂੰ ਦ੍ਰਿਸ਼ਟਮਾਨ ਕੁਝ ਉਦਾਹਰਣਾਂ ਦੇ ਕੇ ਸਮਝਾਉਣ ਦਾ ਪੂਰਨ ਯਤਨ ਕੀਤਾ ਹੈ। ਰਾਤ ਵੀ ਵਿਚਾਰਿਆ ਸੀ, ਖਿੰਨ ਖਿੰਨ ਇਹ ਮਨ ਜਿਹੜਾ ਚੰਚਲ ਖਿੰਡਦਾ ਹੈ, ਦੌੜਦਾ ਹੈ, ਭੱਜਦਾ ਹੈ, ਇਹਦੇ ਕੋਲ ਟਿਕਾ ਨਹੀਂ। ਹਜ਼ੂਰ ਦੀ ਅੰਮ੍ਰਿਤ ਬਾਣੀ ਦੇ ਅਨੁਸਾਰ ਜਿਵੇਂ ਇੱਕ ਬੱਚਾ ਆਪਣੇ ਬਚਪਨ ਵਿੱਚ ਚੰਚਲਤਾਈ ਨੂੰ ਹੀ ਆਪਣੀ ਜ਼ਿੰਦਗੀ ਆਪਣਾ ਜੀਵਨ ਸਮਝਦਾ ਹੈ, ਨਿਆਣਾ ਟਿਕ ਕੇ ਰੰਚਕ ਮਾਤਰ ਵੀ ਬੈਠਦਾ ਨਹੀਂ। ਹਜ਼ੂਰ ਨੇ ਕਿਹਾ ਆ ਸਰੀਰ, ਇਹ ਬਦਨ, ਇਹ ਜਿਸਮ, ਇਹ ਤਨ ਇੱਕ ਨਗਰ, ਪਿੰਡ, ਸ਼ਹਿਰ ਜਾਂ ਗਰਾਉਂ ਕਹਿ ਲਈਏ ਤੇ ਮਨ ਇਹਦੇ ਵਿੱਚ ਰਹਿਣ ਵਾਲਾ ਇੱਕ ਛੋਟੇ ਜਿਹੇ ਬਾਲਕ ਬੱਚੇ ਦੀ ਤਰ੍ਹਾਂ ਹੈ ਕਿ ਜਿਵੇਂ ਇੱਕ ਬੱਚਾ ਖਿੰਨ ਖਿੰਨ ਦੇ ਵਿੱਚ ਚੰਚਲਤਾਈ ਨਾਲ ਸੁਭਾਅ ਬਦਲਦਾ, ਕਦੀ ਖੱਸਦਾ, ਕਦੀ ਰੋਣ ਲੱਗ ਪੈਂਦਾ, ਕਦੀ ਰੁੱਸ ਜਾਂਦਾ, ਕਦੀ ਇਹ ਖਾਮੋਸ਼ ਹੋ ਜਾਂਦਾ, ਕਦੀ ਇਹ ਉੱਚੀ ਉੱਚੀ ਬੋਲਣ ਲੱਗ ਪੈਂਦਾ ਬੱਚਾ। ਤੇ ਮਹਾਰਾਜ ਕਹਿੰਦੇ ਸੱਚ ਇਹ ਵੇ ਕਿ ਮਨ ਦੀ ਚੰਚਲਤਾਈ ਦੀ ਬਿਰਤੀ ਵੀ ਬੱਚੇ ਦੀ ਤਰ੍ਹਾਂ ਹੈ। ਤੇ ਬੱਚੇ ਦੀ ਤਰ੍ਹਾਂ ਤਾਂ ਕਿਹਾ ਕਿਉਂਕਿ ਬੱਚੇ ਨੂੰ ਦ੍ਰਿਸ਼ਟਮਾਨ ਦੇਖਦੇ ਆ ਤੇ ਮਨ ਜਿਹੜਾ ਉਹ ਦ੍ਰਿਸ਼ਟਮਾਨ ਨਜ਼ਰ ਨਹੀਂ ਆਉਂਦਾ। ਮਹਾਰਾਜ ਜੀ ਨੇ ਕਿਹਾ ਦੇਖੋ ਇਸ ਮਨ ਦੀ ਅਵਸਥਾ, ਕਦੀ ਤਾਂ ਸੱਚਮੁੱਚ ਇਹ ਕਲਪਣ ਲੱਗ ਪੈਂਦਾ ਹੈ, ਸਰੀਰ ਉਹੀ ਹੈ, ਕਦੀ ਇਹ ਮਨ ਕਲਪੀ ਜਾਂਦਾ, ਕਦੀ ਕੁਛ ਮਿਲਦਾ ਤੇ ਚਾਹ ਦੇ ਵਿੱਚ ਅੱਤ ਦਾ ਪ੍ਰਸੰਨ ਹੁੰਦਾ, ਹੱਸਦਾ, ਖੁਸ਼ ਹੁੰਦਾ, ਕਦੀ ਰੋਣ ਲੱਗ ਪੈਂਦਾ, ਕਦੀ ਇਹ ਆਪਣੇ ਆਪ ਨੂੰ ਉਪਰਾਮ ਕਰ ਲੈਂਦਾ। ਕਹਿੰਦੇ ਨੇ ਇਹ ਮਨ ਵੀ ਬੱਚੇ ਦੀ ਤਰ੍ਹਾਂ ਹੈ, ਇਹਦਾ ਕੋਈ ਪਤਾ ਨਹੀਂ ਦਿਨ ਵਿੱਚ ਕਿੰਨੀ ਵਾਰੀ ਰੋਂਦਾ, ਕਿੰਨੀ ਵਾਰੀ ਕਲਪਦਾ ਤੇ ਕਿਤਨੀ ਵਾਰ ਇਹ ਚੰਚਲਤਾਈ ਵਿੱਚ ਹੱਸਦਾ। ਗੁਰੂ ਜੀ ਦੇ ਅੰਮ੍ਰਿਤ ਬੋਲ ਨੇ ਬਾਣੀ ਵਿੱਚ ਕਿ ਕਾਇਆ ਨਗਰ ਇੱਕ ਬਾਲਕ ਬਸਿਆ,
ਸ਼ਬਦ ਦੀ ਵਿਚਾਰ ਚੱਲ ਰਹੀ ਹੈ ਕਿ ਭਰਮਤ ਫਿਰਤ ਬਹੁ ਜਨਮ ਬਿਲਾਨੇ ਤਨ ਮਨ ਧਨ ਨਹੀਂ ਧੀਰੇ। ਤਨ ਮਨ ਤੇ ਧਨ ਨੂੰ ਟਿਕਾ ਕੀ ਨਹੀਂ। ਸਾਹਿਬ ਕਹਿ ਰਹੇ ਨੇ ਕਿ ਕਾਇਆ ਨਗਰ ਇੱਕ ਬਾਲਕ ਵਸਿਆ, ਖਿਨ ਪਲ ਥਿਰ ਨਾ ਰਹਾਈ, ਅਨਕ ਉਪਾਵ ਯਤਨ ਕਰ ਥਾਕੇ ਬਾਰੰਗ ਬਾਰ ਪਰਮਾਈ। ਬੜੇ ਯਤਨ ਕੀਤੇ ਪਰ ਮਨ ਫਿਰ ਵੀ ਸਾਨੂੰ ਪਰਮਾਈ ਜਾਂਦਾ। ਕਈ ਵਾਰੀ ਮਨ 'ਚ ਭੁਲੇਖਾ ਹੁੰਦਾ, ਸਾਡੇ ਅੰਦਰ ਹੀ ਭੁਲੇਖਾ ਉਪਜਦਾ ਕਿ ਸ਼ਾਇਦ ਹੁਣ ਮਨ ਬਿਲਕੁਲ ਟਿਕ ਗਿਆ ਹੈ। ਨਹੀਂ ਭਾਈ, ਇਹਦਾ ਟਿਕਾ ਮਾਲਕ ਤਰਸ ਕਰੇ ਕਿਤੇ ਬਣ ਜਾਏ। ਜਿਹਨੂੰ ਆਪਾਂ ਟਿਕਿਆ ਕਹਿੰਦੇ ਹਾਂ, ਇਹ ਉਦੋਂ ਵੀ ਕੁਛ ਨਾ ਕੁਛ ਕਰੀ ਜਾਂਦਾ। ਇੱਕ ਹਿੰਦੀ ਦੇ ਕਵੀ ਹੋਏ ਨੇ ਅਨਾਥ, ਉਹਨਾਂ ਨੇ ਮਨ ਦੇ ਮੁਤਲਕ ਕੁਛ ਬਾਹਰਮੁਖੀ ਉਦਾਹਰਨ ਦਿੱਤੀ ਹੈ ਕਿ ਇਹ ਮਨ ਕਿਵੇਂ ਥਿਰਕਦਾ, ਕਿਵੇਂ ਫੁਰਨੇ ਪੈਦਾ ਕਰਦਾ, ਤੇ ਅਸੀਂ ਸਮਝਦੇ ਹਾਂ ਸ਼ਾਇਦ ਇਹ ਟਿਕ ਗਿਆ। ਉਹ ਕਹਿੰਦੇ ਨੇ ਨਹੀਂ, ਜਿਹਨੂੰ ਆਪਾਂ ਟਿਕਾ ਸਮਝਦੇ ਹਾਂ ਉਹਦੇ ਵਿੱਚ ਵੀ ਇਹ ਕੋਈ ਨਾ ਕੋਈ ਖਿਆਲ ਪੈਦਾ ਕਰੀ ਜਾਂਦਾ। ਉਹਨਾਂ ਨੇ ਉਦਾਹਰਨ ਦਿੱਤੀ ਹੈ ਕਿ ਹਵਾ ਰੁਕੀ ਹੋਵੇ, ਹਵਾ ਚੱਲੇ ਨਾ, ਤੇ ਆਪਾਂ ਕਈ ਵਾਰੀ ਸ਼ਬਦ ਕਹਿੰਦੇ ਹਾਂ ਕਿ ਅੱਜ ਗਰਮੀ ਹੈ, ਹਵਾ ਚੱਲ ਨਹੀਂ ਰਹੀ, ਪੱਤਾ ਵੀ ਨਹੀਂ ਖਿਲਦਾ ਪਿਆ। ਉਹ ਕਹਿੰਦੇ ਨੇ ਜਿੱਦਣ ਅੱਤ ਦੀ ਹਵਾ ਟਿੱਕੀ ਹੋਈ ਪ੍ਰਤੀਤ ਹੋਵੇ, ਕਦੀ ਪਿੱਪਲ ਦੇ ਪੱਤਿਆਂ ਦੇ ਸ਼ਿਖਰ ਨੂੰ ਧਿਆਨ ਨਾਲ ਦੇਖੀਏ ਕਿ ਪਿੱਪਲ ਦੇ ਪੱਤੇ ਜਿਹੜੇ ਨੇ ਉਹਨਾਂ ਦੇ ਉੱਪਰ ਜੋ ਸ਼ਿਖਰ ਹੈ ਉਹ ਥੋੜ੍ਹਾ ਬਹੁਤਾ ਪੱਤਾ ਕੋਈ ਨਾ ਕੋਈ ਜ਼ਰੂਰ ਹਿਲਾ ਲਏਗਾ। ਜਿਸ ਦਿਨ ਹਵਾ ਟਿੱਕੀ ਹੋਈ ਮਾਨੇ ਆ, ਪੱਤੇ ਤਾਂ ਉਸ ਦਿਨ ਵੀ ਥੋੜ੍ਹੇ ਥੋੜ੍ਹੇ ਹਿਲਦੇ ਹੁੰਦੇ, ਬਿਲਕੁਲ ਸ਼ਾਂਤ ਨਹੀਂ ਹੁੰਦੇ, ਪੱਤਾ ਕੰਬ ਰਿਹਾ। ਉਹਨਾਂ ਨੇ ਦੂਸਰਾ ਵਚਨ ਕੀਤਾ, ਉਹ ਕਹਿੰਦੇ ਨੇ ਕਦੀ ਤੁਸੀਂ ਕੱਪੜੇ ਉਸ ਝੰਡੇ ਨੂੰ ਦੇਖੋ ਜੋ ਪਤਲੇ ਕੱਪੜੇ ਦਾ ਬਣਿਆ ਹੈ। ਉਹ ਝੰਡਾ ਕੋਈ ਵੀ ਹੋਵੇ, ਉਹਦੇ ਕੱਪੜੇ ਨੂੰ ਧਿਆਨ ਨਾਲ ਦੇਖੀਏ ਤੇ ਕੱਪੜੇ ਦੇ ਵਿੱਚ ਵੀ ਕੰਪਨ ਹੈ, ਉਹ ਕੱਪੜਾ ਵੀ ਹਿਲ ਰਿਹਾ। ਦੇਖਣ ਨੂੰ ਪ੍ਰਤੀਤ ਹੁੰਦਾ ਕਿ ਕੱਪੜਾ ਬਿਲਕੁਲ ਹਵਾ ਕਰਕੇ ਸ਼ਾਂਤ ਹੋ ਗਿਆ, ਹਵਾ ਬੰਦ ਹੈ, ਪਰ ਕਹਿਣ ਲੱਗੇ ਕੰਪਨ ਖਿਲਣਾ ਉਹਦੇ ਵਿੱਚ ਵੀ ਮੌਜੂਦ ਹੈ। ਪੱਤੇ ਖਿਲਦੇ ਨੇ, ਝੰਡਿਆਂ ਦੇ ਕੱਪੜੇ ਖਿਲਦੇ ਨੇ। ਕਹਿਣ ਲੱਗੇ ਕਦੀ ਤੁਸੀਂ ਦੇਖੋ ਕੱਛੂ ਕੁੰਮੇ ਦੀ ਸਿਰੀ, ਚਾਹੇ ਕੱਛੂ ਕੁੰਮੀ ਹੋਵੇ ਉਹਦਾ ਸਿਰੀ, ਉਹਦਾ ਸਿਰ ਕਿੰਨਾ ਚੰਚਲ ਹੈ। ਆਪਾਂ ਸਮਝਦੇ ਹਾਂ ਉਹਨੇ ਆਪਣਾ ਸਿਰ ਬਾਹਰ ਕੱਢ ਲਿਆ, ਹੁਣ ਇਹ ਬਾਹਰ ਹੀ ਰਹੇਗਾ, ਟਿਕ ਗਈ। ਜੇ ਉਹਨੇ ਆਪਣੇ ਸਿਰ ਨੂੰ ਆਪਣੇ ਸਰੀਰ ਦੇ ਵਿੱਚ ਖਿੱਚ ਲਿਆ, ਆਪਾਂ ਸਮਝਾਂਗੇ ਹੁਣ ਇਹਦੀ ਸਿਰੀ ਕਦੀ ਬਾਹਰ ਹੀ ਨਿਕਲਣੀ। ਕਹਿਣ ਲੱਗੇ ਕੱਛੂ ਕੁੰਮੀ ਦੀ ਸਿਰੀ ਅੱਤ ਦੀ ਚੰਚਲ ਹੈ, ਇੱਕ ਖਿੰਨ ਵਿੱਚੋਂ ਸਰੀਰ ਵਿੱਚੋਂ ਬਾਹਰ ਕੱਢ ਲੈਂਦੀ ਏ, ਇੱਕ ਖਿੰਨ ਵਿੱਚ ਉਸ ਨੂੰ ਅੰਦਰ ਸਮੇਟ ਲੈਂਦੀ ਹੈ। ਮਨ ਕੱਛੂ ਕੁੰਮੀ ਦੀ ਸਿਰੀ ਦੀ ਤਰ੍ਹਾਂ ਹੈ, ਉਹਦੇ ਸਿਰ ਦੀ ਤਰ੍ਹਾਂ ਚੰਚਲਤਾਈ ਵਿੱਚ ਕਦੀ ਬਾਹਰ ਮੁਖੀ ਹੁੰਦਾ, ਕਦੀ ਥੋੜ੍ਹਾ ਬਹੁਤਾ ਟਿਕਦਾ। ਤੇ ਜੇ ਕੱਛੂ ਕੁੰਮੇ ਦਾ ਸਿਰਾ ਸਿਰ ਉਹਦੇ ਸਰੀਰ ਵੀ ਚਲਾ ਗਿਆ, ਇਹਦਾ ਮਤਲਬ ਇਹ ਨਹੀਂ ਕਿ ਉਹ ਸਦਾ ਲਈ ਟਿਕ ਗਿਆ, ਇੱਕ ਘੜੀ ਤੋਂ ਬਾਅਦ ਉਹਦੀ ਸਿਰੀ ਉਹਦੀ ਗਰਦਨ ਫਿਰ ਬਾਹਰ ਆ ਜਾਣੀ। ਬੇਨਤੀ ਮੈਂ ਕਰ ਰਿਹਾ ਕਿ ਪਿੱਪਲ ਦੇ ਪੱਤੇ, ਝੰਡਿਆਂ ਦੇ ਕੱਪੜੇ, ਕੱਛੂ ਕੁੰਮੀ ਦਾ ਗਰਦਨ ਜਾਂ ਸਿਰ ਕਹਿ ਲਓ ਜਾਂ ਸਿਰੀ ਸ਼ਬਦ ਵਰਤ ਲਈਏ, ਤੇ ਆ ਬੱਦਲਾਂ ਦੀ ਜਿਹੜੀ ਚਮਕ ਬਿਜਲੀ ਹੈ ਇਹ ਕਦੀ ਸਥਿਰ ਹੁੰਦੀ? ਕਿੰਨੀ ਚੰਚਲ ਹੈ ਚਮਕਦੀ ਹੋਈ ਬਿਜਲੀ। ਪਿਆਰਿਓ, ਤੂੰ ਆਪਾਂ ਦੀਵਾ ਬਾਲੀਏ ਤੇ ਦੀਵੇ ਨੂੰ ਭਾਵੇਂ ਕਿਸੇ ਤਹਿਖਾਨੇ ਵਿੱਚ ਵੀ ਜਾ ਕੇ ਬਾਲ ਦਿਓ, ਪਰ ਦੀਵੇ ਦੀ ਲਾਟ, ਉਹਦੀ ਕੰਪਨ, ਉਹਦਾ ਖਿਲਣਾ ਜ਼ਰੂਰ ਜਾਰੀ ਰਹੇਗਾ। ਮਹਾਰਾਜ ਜੀ ਨੇ ਬਾਣੀ ਵਿੱਚ ਵੈਸੇ ਪ੍ਰਮਾਣ ਦਿੱਤੇ, ਉਂਝ ਮੈਂ ਇਸ ਨੂੰ ਉਦਾਹਰਣ ਬਣਾਇਆ ਉਸ ਕਵੀ ਦੀ ਰਚਨਾ ਨੂੰ, ਕਿਉਂਕਿ ਮਨ ਕਰਦਾ ਕੀ ਹੈ, ਉਹਦੇ ਸ਼ਬਦ ਨੇ। ਉਹ ਲਿਖਦੇ ਨੇ ਦਲ ਦਲ ਪਾਤ ਪਾਤ ਕਾ ਪੱਟ, ਦਲ ਦਲ ਪਾਤ ਦਾ ਅਰਥ ਹੈ ਪਿੱਪਲ ਦੇ ਪੱਤੇ, ਪਾਤ ਕਾ ਪੱਟ ਇਹਦਾ ਅਰਥ ਹੈ ਝੰਡਿਆਂ ਦੇ ਕੱਪੜੇ। ਦਲ ਦਲ ਪਾਤ ਪਾਤ ਕਾ ਪੱਟ, ਦਾਮਨ ਕੱਛ ਪਮਾਤ। ਅਗਲਾ ਵਚਨ ਉਹਦਾ ਕਹਿਣ ਲੱਗੇ ਭੂਤ ਦੀਪ ਦੀਪਕ ਸਖਾ ਯੇ ਮਨ ਬਿਰਤ ਅਨਾਥ। ਕਹਿੰਦੇ ਨੇ ਅਨਾਥ, ਇਹ ਮਨ ਦੀ ਬਿਰਤੀ ਹੈ, ਇਹ ਤਾਂ ਕਦੀ ਟਿਕਾ ਵਿੱਚ ਆਉਂਦਾ ਹੀ ਨਹੀਂ। ਸਿਰ ਮੇਰੀ ਬੇਨਤੀ ਹੈ, ਕੱਲ ਦੀ ਵਿਚਾਰ ਚੱਲ ਰਹੀ ਸੀ
तन भी चलाए माण है ते हर जन्म विच मन मिलिया मन भी केड़ा टिक गया। भगत धन्ना साहिब जी दे बचना अनुसार इस तो अगे बाणी विचों असीं थोड़ा जिहा होर प्रमाण लै लईए। जे बालक के जे इस नूं पिपल दे पत्ते नाल किसे ने तुलना दे दित्ती है चंचल है। हजूर दे अमृत बचना विचों ही महाराज कहिंदे ने कदी इस नूं ध्यान नाल देखिए इहदे वल झाती मारीए इह कदी सम्राट बन जांदा है कदी मंगता बन जांदा है कदी दानी बन जांदा है कदी लालची बन के लोकां दे घर नूं चुराण लग पैंदा है कदी सच्चाई एवे अडोल बन जांदा है ते कदी इक्को दम ढेरी ढा के बह जांदा टिकदा तां इह वी नहीं। बाबा जी दे बचन ने मन जोगी मन भोगिया देखो खिल खिल संगत विच आ के वी कर रहा है कुछ कदी तां बाणी नाल जुड़दा है विचार सुनदा है कीर्तन सुनदा है ते उदों बाद अपने आप ही फैसला करी जांदा है कि अज तक कूड़ दे गड्ढे ही ढोए ने अज तक जिंदगी व्यर्थ ही गवा दित्ती बस हुण कल तो अपना काम शुरू ये तां धंधे मुकणी कोई नहीं कल तो आपां नाम शुरू बंदगी शुरू चंगे गुण सच्चाई है जे दो खिन जुड़नियां गल्लां करदा है बस बाहर हवा लगन की देर है वह पता नहीं किधर चला गया जिन्हें फैसले किए अपने फैसले किते तो आपे मुकर गया। महाराज कहिंदे ने कदी जोगी ते कदी भोगी बन गया बचना दे अनुसार हजूर दी बाणी अनुसार के मन जोगी मन भोगिया कदी जुड़न दियां गल्लां कदी वासनावां दियां गल्लां ते साचे जदों ये वासना विच प्रवृत्त हुंदा है ते कई वारी मन चाहुंदा है बंदे दा मन ही ना कहिंदा आपां धर्म उपदेश सुणने आ धर्म ग्रंथां दी गल सुणने आ आखिर जिहड़े इन्ने बंदे बाहर विशे वकार ऐब कमांदे पए ने वी तां रब नहीं पैदा कीते ने। जदों मन गंदा हुंदा होवे उदों सच्चाई इवें गंदियां उदाहरणां नूं आधार बना के भटकी जाए वी इहनां दी वी तां लेखा देणा ही है ना। महाराज कहिंदे ने कदी जोगी कदी भोगी मन जोगी मन भोगिया मन मूर्ख गावार कदी इहो जिहियां गल्लां करदा है अब दियां मूर्खता वाली गवारां वालियां मन मूर्ख गवार मन दाता कई वारी इह दान करन वाला बन जांदा है लोकां नूं अपने कोलों कुछ दे के प्रसन्न हुंदा है ते उही मन जिहड़ा कई वारी मंगता बन जांदा है। मन दाता मन मंगता मन सिर गुर करतार ते जे इसे मन दे उत्ते परिपूर्ण परमात्मा वाहिगुरु समर्थ गुरु खलो जाए ते प्यारे हो पंच मार सुख पाया ऐसा ब्रह्म विचार यही मन जेड़ा है पंजा नूं किते मार ले ते सुखी हो जांदा। अज सिर मैं कुछ कु इस लड़ी नूं जोड़न लई प्रमाण मन दे लए ते नाले पवित्र तुकां दे अर्थ भी हो जाणगे। भगत साहिब जी दे अनुसार तन भी नहीं टिकदा पिया मन भी नहीं टिकदा पिया। गुरु नानक साहब जी का एक अमृत बचन है वह जरूरी है अज दे इस मन की व्याख्या विच ओदी विचार करनी। वह बचन है कि तरवर काया पंख मन तरवर पंखी पंच तत चुगै मिल एक सै तिनको फांस ना रंच उड़े ता बेगल बेगले। हजूर दी अमृत बाणी विचों ताकै चोग घणी कहिंदे ने देखो इस अंदर दी अवस्था की है इस अर्थ नूं समझियो थोड़ा जिहा कि तरवर काया पंख मन तरवर पंछी पंख तरवर पंखी पंच तत चुगै मिल एक सै तिनको फांस ना रंच। इहदे अर्थ बड़े हजूर ने गहरे रखे। ये पहली गल तां समझ पै गई कि तरवर काया काया दा अर्थ असीं कल भी कीता शरीर खड्डियां दा ढांचा कहिंदे ने शरीर एक रुख दी तरह। महाराज जी ने कहा कि तरवर काया पंख मन ते इस काया दे विच जिहड़ा पंछी है वह मन है
ਤੇ ਅਗਲੀ ਨਾਲ ਅੱਧੀ ਤੋਕ ਅੱਗੇ ਵੇ ਕਹਿਣ ਲੱਗੇ ਤਰਵਰ ਪੰਖੀ ਪੰਚ ਤੇ ਨਾਲ ਫਿਰ ਬਚਨ ਕਰ ਦਿੱਤਾ ਨਹੀਂ ਇਸ ਰੁੱਖ ਦੇ ਉੱਤੇ ਪੰਜ ਪੰਛੀ ਹੋਰ ਰਹਿੰਦੇ ਜਿਹੜਾ ਪਹਿਲਾ ਤਰਵਰ ਹੈ ਤੇ ਦੂਸਰਾ ਅੱਖਰ ਤਰਵਰ ਸ਼ਬਦ ਆਇਆ ਕਿ ਤਰਵਰ ਪੰਖੀ ਪੰਚ ਉੱਥੇ ਤਰਵਰ ਦੇ ਰਾਰੇ ਨੂੰ ਸਿਹਾਰੀ ਲੱਗੀ ਏ ਕਿ ਸਰੀਰ ਦੇ ਉੱਤੇ ਇੱਕ ਸਰੀਰ ਦੇ ਵਿੱਚ ਇੱਕ ਸਰੀਰ ਦੇ ਉੱਤੇ ਸਾਹਿਬ ਕਹਿੰਦੇ ਤਰਵਰ ਕਾਇਆ ਭਾਈ ਇਹ ਸਰੀਰ ਇੱਕ ਰੁੱਖ ਹੈ ਮਨ ਪੰਖ ਮਨ ਇਹਦੇ ਵਿੱਚ ਪੰਛੀ ਰਹਿੰਦਾ ਹੈ ਤੇ ਭਾਈ ਇਸ ਸਰੀਰ ਦੇ ਉੱਤੇ ਤਿੰਨ ਪੰਛੀ ਹੋਰ ਰੱਬ ਨੇ ਪੈਦਾ ਕੀਤੇ ਨੇ ਉਹ ਪੰਛੀ ਕਿਹੜੇ ਨੇ ਪੰਜ ਗਿਆਨ ਇੰਦਰੇ ਉਹ ਵਾਸ਼ਨਾ ਨਹੀਂ ਉਹਦੇ ਅਰਥ ਕੀਤੇ ਪੰਜ ਗਿਆਨ ਇੰਦਰੇ ਵੀ ਤਾਂ ਇਸ ਰੁੱਖ ਦੇ ਉੱਪਰ ਨੇ ਅੱਖਾਂ ਹੈ ਨਾਸ਼ਕ ਹੈ ਸਾਡੇ ਕੰਨ ਨੇ ਜੀਭ ਹੈ ਤੇ ਆ ਚਮੜੀ ਹੈ ਇਹ ਪੰਜ ਪੰਖੀ ਵੀ ਇਸ ਕਾਇਆ ਦੇ ਉੱਤੇ ਬੈਠੇ ਨੇ ਤਤ ਚੁਗੈ ਮਿਲ ਏਕ ਸੇ ਤਿੰਨ ਕੋ ਫਾਂਸ ਨਾ ਰੰਚ ਜੇ ਕਿਤੇ ਇਹ ਮਨ ਇਹ ਗਿਆਨ ਇੰਦਰੇ ਗੁਰੂ ਦੇ ਸ਼ਬਦ ਵਿੱਚ ਜੁੜ ਜਾਣ ਏਕ ਸੇ ਦਾ ਅਰਥ ਇੱਕ ਪਰਮਾਤਮਾ ਦੇ ਨਾਮ ਦੀ ਚੋਗ ਚੁਗਣ ਇਹਨਾਂ ਨੂੰ ਕੋਈ ਵੀ ਫਾਂਸੀ ਵਿੱਚ ਫਸਾ ਨਹੀਂ ਸਕਦਾ ਇਹ ਡੁੱਬਦੀ ਉਦੋਂ ਨੇ ਜਦੋਂ ਵੱਖ ਵੱਖ ਹੋ ਕੇ ਭਟਕਣ ਲੱਗ ਪੈਂਦੇ ਫਿਰ ਬੇਨਤੀ ਮਨ ਕਿ ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ ਤਤ ਚੁਗੈ ਮਿਲ ਏਕ ਸੇ ਤਿੰਨ ਕੋ ਫਾਂਸ ਨਾ ਰੰਚ ਅਗਲੀਆਂ ਜਿਹੜੀਆਂ ਤੁਕਾਂ ਨੇ ਉਹਦੇ ਵਿੱਚ ਹਜ਼ੂਰ ਨੇ ਬਚਨ ਕੀਤਾ ਚੁਗੈ ਉਡੈ ਤਾਂ ਬੇਗਲ ਬੇਗਲੇ ਤਾਕੈ ਚੋਗ ਘਣੀ ਇਹ ਹੀ ਮਨ ਜਦੋਂ ਕਿਸੇ ਦੂਜੇ ਪਾਸੇ ਵੇਖਦਾ ਹੈ ਤੇ ਉਤਾਵਲਾ ਹੋ ਜਾਂਦਾ ਕਹਿੰਦੇ ਨੇ ਇਹਦੇ ਉਤਾਵਲੇ ਹੋਣ ਨਾਲ ਭੱਜਣ ਨਾਲ ਦੌੜਨ ਨਾਲ ਭਟਕਣ ਨਾਲ ਜਿਹੜੇ ਇੰਦਰੇ ਜਿਹੜੇ ਪੰਜ ਪੰਛੀ ਨੇ ਉਹ ਕਿੱਥੇ ਟਿਕ ਜਾਣ ਜੇ ਮਨ ਦੌੜਦਾ ਹੈ ਤੇ ਅੱਖਾਂ ਟਿਕ ਜਾਣਗੀਆਂ ਜੇ ਮਨ ਨਸਦਾ ਭਟਕਦਾ ਕਿ ਕੰਨ ਕਿਤੇ ਟਿਕਾ ਵਿੱਚ ਆ ਜਾਣਗੇ ਸਾਹਿਬ ਕਹਿੰਦੇ ਨੇ ਫਿਰ ਵੱਖੋ ਵੱਖ ਭੱਜਦੇ ਨੇ ਭਟਕਣਾ ਲੱਗ ਗਈ ਇਹਨਾਂ ਨੂੰ ਉੱਡੈ ਤਾਂ ਬੇਗੁਲ ਦਰ ਤੇ ਬੜੀ ਤੇਜ਼ੀ ਨਾਲ ਕਾਹਲੀ ਨਾਲ ਉੱਡੈ ਤਾਂ ਬੇਗੁਲ ਬੇਗਲੇ ਤਾਕੈ ਚੋਗ ਘਣੀ ਪੰਖ ਟੁੱਟ ਫਾਂਸੀ ਪੜੀ ਅਵਗਣ ਭੀੜ ਬਣੀ ਕਹਿੰਦੇ ਨੇ ਜਿਹੜੇ ਅੰਦਰ ਨੇ ਆਤਮਕ ਮੰਡਲਾਂ ਵਿੱਚ ਉਡਾਰੀ ਮਾਰਨੀ ਸੀ ਜਦੋਂ ਦੁਬਧਾ ਵਿੱਚ ਪੈ ਗਿਆ ਵਾਸ਼ਨਾ ਵਿੱਚ ਪੈ ਗਿਆ ਸੱਚੀ ਮੁੱਚੀ ਜਿਹਨੇ ਕਰਤਾਰ ਦਾ ਰੂਪ ਬਣ ਜਾਣਾ ਸੀ ਮਨ ਨੇ ਇਹਦੇ ਦੋਨੋਂ ਖੰਭ ਕੱਟੇ ਗਏ ਜਿਵੇਂ ਕੱਟੇ ਹੋਏ ਖੰਭਾਂ ਵਾਲਾ ਪੰਛੀ ਨਹੀਂ ਉੱਡ ਸਕਦਾ ਤੇ ਜਿਸ ਮਨ ਦੀ ਖੰਭਾਂ ਨੂੰ ਵਾਸ਼ਨਾਵਾਂ ਕੱਟ ਦੇਣ ਉਹ ਆਤਮਕ ਮੰਡਲ ਵਿੱਚ ਉਡਾਰੀ ਨਹੀਂ ਮਾਰ ਸਕਦਾ ਇਹਦੇ ਦੋਨੋਂ ਪੰਖ ਟੁੱਟ ਗਏ ਇਹਨੂੰ ਵਾਸ਼ਨਾ ਨੇ ਆਪਣੇ ਤੱਕ ਸੀਮਿਤ ਕਰ ਲਿਆ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਮਨ ਪੰਛੀ ਏ ਗਿਆਨ ਇੰਦਰੇ ਪੰਜ ਨਾਲ ਇਹਦੇ ਸਾਥੀ ਨੇ ਤੇ ਜਦੋਂ ਇਹ ਉੱਡਦਾ ਇਹਦੇ ਪਿੱਛੇ ਉਹ ਵੀ ਪੰਜੇ ਦੌੜਦੇ ਜਿੱਧਰ ਮਨ ਜਾਂਦਾ ਉੱਧਰ ਇਹ ਵੀ ਜਾਂਦੇ ਨੇ ਇਸੇ ਨੂੰ ਗੁਰੂ ਗ੍ਰੰਥ ਸਾਹਿਬ 'ਚ ਕਬੀਰ ਸਾਹਿਬ ਜੀ ਨੇ ਕਿਹਾ ਕਹਿਣ ਲੱਗੇ ਭਾਈ ਕਿ ਦੇਖੋ ਇਸ ਮਨ ਨੂੰ ਪੰਛੀ ਨਾਲ ਤੁਲਨਾ ਉਹਨਾਂ ਦਿੱਤੀ ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿਸ਼ ਦਹਿ ਦਿਸ ਜਾਏ ਜੋ ਜੈਸੀ ਸੰਗਤ ਮਿਲੇ ਸੋ ਤੈ ਸੋ ਫਲ ਖਾਏ ਜਿਸ ਪਾਸੇ ਦੌੜਦਾ ਜਿਹੋ ਜੀ ਸੰਗਤ ਮਿਲਦੀ ਏ ਉਹ ਜਾਂ ਮਨ ਫਲ ਮਾਣਦਾ ਹੈ ਸਿਰ ਮੇਰੀ ਇੱਕ ਬੇਨਤੀ ਸੀ ਕੱਲ੍ਹ ਬੇਅੰਤ ਪ੍ਰਮਾਣ ਅਸੀਂ ਬਾਣੀ 'ਚੋਂ ਲਏ ਸਨ ਕਿ ਮਨ ਟਿਕਦਾ ਨਹੀਂ ਅੱਜ ਹਜ਼ੂਰ ਨੇ ਭਗਤ ਧੰਨਾ ਸਾਹਿਬ ਦੇ ਬਚਨਾਂ ਨੂੰ ਆਧਾਰ ਬਣਾ ਕੇ ਅੱਗੇ ਧੰਨ ਦੀ ਗੱਲ ਆਉਣੀ ਹੈ ਪਰ ਉਹ ਕਹਿੰਦੇ ਨੇ ਮਨ ਦੇ ਨਾ ਟਿਕਣ ਦਾ ਕਾਰਨ ਦੋ ਬਿਰਤੀਆਂ ਨੇ ਬਹੁਤ ਵੱਡੀਆਂ ਇੱਕ ਕਾਮ ਤੇ ਦੂਜਾ ਲਾਲਚ ਸ਼ਾਇਦ ਪਿਛਲੇ ਦਿਨ ਹੀ ਅਰਜ਼ ਕੀਤੀ ਸੀ ਜਦੋਂ ਕਿਤੇ ਇਹੋ ਜਿਹੀ ਵਾਸ਼ਨਾ ਦੀ ਗੱਲ ਚੱਲਦੀ ਏ ਤੇ ਅਸੀਂ ਕਈ ਵਾਰੀ ਆਪਣੀ ਜ਼ਬਾਨ ਨੂੰ ਵੀ ਰੋਕਨੇ ਆ ਆਪਣੇ ਸ਼ਬਦਾਂ ਨੂੰ ਵੀ ਪਰਦੇ ਥੱਲੇ ਰੱਖਨੇ ਆ ਉਹ ਸਾਡੀ ਮਜਬੂਰੀ ਹੈ ਪਰ ਜੇ ਮਨ ਵੱਲ ਝਾਤੀ ਮਾਰ ਕੇ ਦੇਖੀਏ ਕਿਉਂਕਿ ਇਹ ਵਾਸ਼ਨਾ ਦਾ ਪੀੜਿਆ ਹੋਇਆ ਮਨ ਇਹਦੇ ਨਾ ਟਿਕਣ ਦਾ ਕਾਰਨ ਇੱਕ ਕਾਮ ਤੇ ਦੂਸਰਾ ਲਾਲਚ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਦੋ ਪ੍ਰਮਾਣ ਇਹਨਾਂ ਸੰਬੰਧੀ ਦੋ ਚਾਰ ਬਾਣੀ ਵਿੱਚ ਵੀ ਲੈ ਇਹ ਕਿਉਂ ਇਹਨੂੰ ਵਾਸ਼ਨਾ ਇੰਨੀ ਖਾ ਗਈ ਜਦੋਂ ਪੰਜਾਂ ਦੀ ਗੱਲ ਚੱਲਦੀ ਏ ਤੇ ਸਭ ਤੋਂ ਪਹਿਲਾਂ ਕਾਮ ਦਾ ਜ਼ਿਕਰ ਆਉਂਦਾ ਹੈ ਕੋਈ ਵੀ ਗੱਲ ਕਰੇਗਾ ਕਾਮ ਕ੍ਰੋਧ ਕਾਇਆ ਕੋ ਗੱਲ ਹੈ ਜਦ ਬਾਣੀ 'ਚ ਅਸੀਂ ਪੜ੍ਹਨੇ ਜੇ ਗਿਣਤੀ ਕਰਾਂਗੇ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦੀ ਕਰਾਂਗੇ ਸੱਚਾਈ ਇਹ ਵੇ ਕਿ ਜਿਸ ਥਾਂ ਤੋਂ ਇਹਦੀ ਪੈਦਾਇਸ਼ ਹੋਈ ਏ ਜਿਸ ਵੇਲੇ ਇਹਦਾ ਮੁੱਢ ਵੱਜਿਆ
ਜਿਸ ਵੇਲੇ ਇਸ ਤਨ ਦਾ ਵਜੂਦ ਹੋਂਦ ਵਿੱਚ ਆਇਆ ਹੈ ਉਦੋਂ ਇਹਦੇ ਹੋਂਦ ਦਾ ਕਾਰਨ ਵੀ ਇੱਕ ਵਾਸ਼ਨਾ ਸੀ। ਇਹੀ ਕਾਰਨ ਕਿ ਸਾਰੀ ਜ਼ਿੰਦਗੀ ਇਹਦੇ ਅੰਦਰੋਂ ਉਹ ਖਹਿੜਾ ਨਹੀਂ ਛੱਡਦੀ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਇਹ ਸ਼ਬਦ ਕਹਿ ਦਿੱਤੇ, ਪਾਪੀ ਹੀ ਹੈ ਮੈਂ ਕਾਮ ਵਸਾਏ, ਮਨ ਚੰਚਲ ਜਾਣਤੇ ਗਹਿਵੋ ਨਾ ਚਾਹੇ। ਅਸੀਂ ਕਹਿੰਦੇ ਹਾਂ ਕਿਤੇ ਟਿਕ ਜਾਏ, ਮਹਾਰਾਜ ਕਹਿੰਦੇ ਨੇ ਕਿਵੇਂ ਟਿਕੇ, ਜੋਗੀ ਜੰਮ ਅਰ ਸੰਨਿਆਸ ਸਭ ਹੀ ਪਰ ਡਾਰੀ ਇਨਫਾਸ, ਕੀ ਜੋਗੀ ਕੀ ਸਰੇਵੜੇ ਕੀ ਸੰਤ ਕੀ ਮੰਤ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕੋਈ ਟਾਵਾਂ ਟਾਵਾਂ ਬਚਿਆ ਨਹੀਂ, ਤੇ ਪਿਆਰਿਓ ਇਹਨੇ ਸਾਰਿਆਂ ਉੱਤੇ ਆਪਣਾ ਕਬਜ਼ਾ ਕੀਤਾ। ਇੱਥੇ ਥੋੜ੍ਹਾ ਜਿਹਾ ਮੈਂ ਡਿਟੇਲ ਨਾਲ, ਪਰ ਸਿਰਫ ਗੁਰੂ ਦੇ ਸ਼ਬਦ ਦੀ ਭੈ ਭਾਵਨੀ ਵਿੱਚ ਰਹਿ ਕੇ, ਇਹਦੇ ਕਈ ਰੂਪ ਨੇ। ਇਹਨੂੰ ਰਤੀ ਸ਼ਬਦ ਵੀ ਵਰਤਿਆ, ਹਿੰਦੁਸਤਾਨੀ ਲੋਕਾਂ ਨੇ ਕਾਮਦੇਵ ਸ਼ਬਦ ਵੀ ਵਰਤਿਆ, ਇਹਨੂੰ ਮਨ ਮੋਦਨ ਵੀ ਕਿਹਾ ਗਿਆ, ਇਹਨੂੰ ਚਿੱਤ ਚੋਰ ਵੀ ਕਿਹਾ ਗਿਆ। ਇਹ ਆਪਣੇ ਰਸ ਨੂੰ ਕਈ ਤਰੀਕਿਆਂ ਨਾਲ ਪੂਰਿਆ ਕਰਦਾ ਹੈ। ਇਹ ਸਿਰਫ ਇੱਕ ਬੇਨਤੀ ਹੈ, ਭਾਵੇਂ 8 ਤਰੀਕੇ ਨਾਲ ਦੱਸਿਆ, ਕਿਉਂਕਿ ਭਗਤ ਸਾਹਿਬ ਕਹਿ ਰਹੇ ਨੇ ਇੱਕ ਕਾਮ ਤੇ ਦੂਜਾ ਲਾਲਚ ਮਨ ਨੂੰ ਟਿਕਣ ਕਿੱਥੇ ਦਿੰਦਾ, ਉਹ ਕਿਵੇਂ ਹੈ। ਆ ਸਾਡੇ ਨੇਤਰ ਨੇ, ਮੈਨੂੰ ਬਖਸ਼ ਦਿਓ ਜਿਹੜੇ ਮੈਂ ਸ਼ਬਦ ਵਰਤਣ ਲੱਗਾ, ਕਿਉਂਕਿ ਇੱਛਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਰੋਸ਼ਨੀ 'ਚ ਦੇਖੀਏ, ਅਤੇ ਮੇਰਾ ਖਿਆਲ ਹੈ ਇਹਦੇ ਉੱਤੇ ਸਾਨੂੰ ਕੋਈ ਤਰਕ ਕੋਈ ਸ਼ੱਕ ਨਹੀਂ ਕਰਨਾ ਚਾਹੀਦਾ। ਅਤੇ ਜੋ ਕੁਛ ਸਾਡੇ ਚੁਗਿਰਦੇ ਘਟਨਾਵਾਂ ਵਾਪਰਦੀਆਂ ਨੇ, ਕੋਈ ਧਰਮ ਦਾ ਬਾਣਾ ਪਾ ਕੇ, ਕੋਈ ਧਰਮ ਦਾ ਬੁਰਕਾ ਪਾ ਕੇ, ਕੋਈ ਧਰਮ ਦੇ ਹੋਕੇ ਦੇ ਕੇ ਜਦੋਂ ਇਸ ਖੱਡ ਵਿੱਚ ਡਿੱਗਦਾ ਹੈ ਨਾ, ਉਦੋਂ ਫਿਰ ਚੇਤੇ ਆਉਂਦਾ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਖੁੱਲ੍ਹ ਕੇ ਵਿਚਾਰ ਕੀਤੀ ਜਾਏ ਅਤੇ ਗੁਰੂ ਗ੍ਰੰਥ ਸਾਹਿਬ ਦਾ ਉੱਤਰ ਦੇਣ। ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਇੱਕ ਤਾਂ ਗੱਲ ਕਿ ਇਹ ਕਈ ਰੂਪਾਂ 'ਚ ਵਰਤਦਾ, ਆ ਸਾਡੀਆਂ ਅੱਖਾਂ ਨੇ, ਕੋਈ ਜ਼ਰੂਰੀ ਨਹੀਂ ਕਿ ਵਾਸ਼ਨਾ ਦੀ ਪੂਰਤੀ ਲਈ ਸਰੀਰ ਦੀ ਸਪਰਸ਼ਤਾ ਹੀ ਅਤ ਲਾਜ਼ਮੀ ਹੈ। ਆ ਅੱਖਾਂ ਕੀ ਕਰਦੀਆਂ ਨੇ, ਇਹ ਜੋ ਕੁਝ ਦੇਖਦੀਆਂ ਨੇ, ਵਾਹਿਗੁਰੂ ਤਰਸ ਕਰੇ ਕੋਈ ਟਾਵਾਂ ਟਾਵਾਂ ਬਚ ਜਾਏ, ਨਹੀਂ ਤੇ ਪਿਆਰਿਓ ਅੱਖਾਂ ਦੀਆਂ ਦੋ ਪੁਤਲੀਆਂ ਇੰਨੀ ਕੋ ਮੈਲ ਅੰਦਰ ਸੜ ਦਿੰਦੀਆਂ, ਅੰਦਰ ਟਿਕਦਾ ਕਿੱਥੇ। ਅੱਖਾਂ ਰਾਹੀਂ ਬੰਦਾ ਆਪਣੀ ਵਾਸ਼ਨਾ ਦੀ ਪੂਰਤੀ ਕਰਦਾ, ਆ ਕੀ ਹੈ ਜੋ ਕੁਝ ਸਕਰੀਨਾਂ ਤੇ ਲੋਕ ਦੇਖਦੇ ਨੇ, ਕੀ ਕੁਝ ਹੈ ਜੋ ਅੱਧੀ ਅੱਧੀ ਰਾਤ ਤੱਕ ਜਾਗ ਕੇ ਪਰਦਿਆਂ ਤੇ ਦੇਖ ਰਹੇ ਨੇ। ਹਾਲਾਂ ਉਹ ਬਿਜਲੀ ਦੀ ਖੇਡ ਏ, ਸਿਰਫ ਇੱਕ ਮੂਰਤ ਨੱਚਦੀ ਪਈ ਏ, ਪਰ ਉਸ ਨੱਚਦੀ ਕੋਈ ਮੂਰਤ ਨੂੰ ਅੱਖਾਂ ਦੇਖਦੀਆਂ ਨੇ। ਮਹਾਰਾਜ ਕਹਿੰਦੇ ਨੇ ਜੋ ਕੁਝ ਅੱਖਾਂ ਨਾਲ ਦੇਖਿਆ ਚੇਤੇ ਰੱਖੀ, ਕਦੀ ਬਾਣੀ ਪੜੇਗਾ ਉਹ ਰਾਤ ਵਾਲੀਆਂ ਮੂਰਤਾਂ ਤੇਰੇ ਸਾਹਮਣੇ ਆ ਜਾਣ। ਕਿਵੇਂ ਮਨ ਟਿਕੇ, ਕਿਉਂਕਿ ਅੱਜ ਸਤਿਗੁਰੂ ਨੇ ਕਿਹਾ ਕਿ ਇਹ ਹਿਰਦੇ ਵਿੱਚ ਵਸ ਗਿਆ। ਭਗਤ ਧੰਨਾ ਜੀ ਕਹਿ ਰਹੇ ਨੇ ਪਰਮਾਤਮਾ ਇਸ ਬੰਦੇ ਦਾ ਮਨ ਟਿਕੇ ਕਿੱਥੇ, ਅੱਖਾਂ ਆਪਣੀ ਪੂਰਤੀ ਕਰ ਰਹੀਆਂ ਨੇ, ਰੱਜ ਰਹੀਆਂ ਨੇ। ਫਿਰ ਉਸ ਤੋਂ ਬਾਅਦ ਦੂਜਾ ਤਰੀਕਾ ਹੈ ਜਿਹਨੂੰ ਅੱਜ ਲੋਕਾਂ ਨੇ ਕਿੱਤਾ ਬਣਾ ਲਿਆ। ਦੇਖੋ ਪਰਮਾਰਥ ਕਮਾਉਣ ਵਾਲਿਆਂ ਲਈ ਭਾਈ ਸਾਹਿਬ ਭਾਈ ਵੀਰ ਸਿੰਘ ਉਹਨਾਂ ਦਾ ਤੇ ਇੱਕ ਬਚਨ ਸੀ, ਉਹ ਕਹਿੰਦੇ ਸਨ ਭਾਵੇਂ ਗਿਆਨ ਵਾਸਤੇ ਵੀ ਕੋਈ ਬੰਦਾ ਕਹੇ ਵੀ ਆਹ ਚੀਜ਼ ਪੜ੍ਹ ਲੈ ਇਹਦੇ ਨਾਲ ਤੈਨੂੰ ਫਲਾਣਾ ਗਿਆਨ ਹੋ ਜਾਏਗਾ, ਜਿਹਨੇ ਕਹਿੰਦੇ ਨੇ ਪਰਮਾਰਥ ਦੇ ਰਸਤੇ 'ਤੇ ਚੱਲਣਾ, ਇਹ ਮਾਰਗ ਖੰਡੇ ਧਾਰੇ ਆਪਣੇ ਆਪ ਨੂੰ ਸੁਚੇਤ ਰੱਖ ਕੇ ਤੁਰੇ। ਹੁਣ ਕੰਨ ਕੀ ਰਸ ਪੂਰਤੀ ਨਹੀਂ ਲੈ ਰਹੇ, ਅਸੀਂ ਦੇਖਦੇ ਹਾਂ ਕੋਈ ਫੋਨ 'ਤੇ ਗੱਲ ਕਰ ਰਿਹਾ। ਮੈਂ ਸਿੱਧੇ ਜਿਹੀਆਂ ਗੱਲਾਂ ਸਪਸ਼ਟ ਅੱਜ ਕਹਿਣੀਆਂ ਚਾਹੁੰਦਾ, ਕਿਉਂਕਿ ਸ਼ਬਦ ਚੱਲਣੇ ਨੇ ਇੰਡੀਆ ਵਿੱਚ ਵੀ। ਕੰਨਾਂ ਤੋਂ ਰਸ ਹੈ, ਜਦੋਂ ਅਸੀਂ ਕਿਸੇ ਦੀ ਗੱਲ ਸੁਣਦੇ ਹਾਂ, ਕੰਨ ਸਿਰਫ ਵਾਸ਼ਨਾ ਦੀਆਂ ਗੱਲਾਂ ਸੁਣਦੇ ਨੇ, ਅਤੇ ਮਨ ਜਿਹੜਾ ਉਸ ਵਾਸ਼ਨਾ ਨੂੰ ਕੰਨਾਂ ਰਾਹੀਂ ਭੋਗਦਾ ਪਿਆ, ਇਹ ਵੀ ਇੱਕ ਕਾਮ ਹੈ। ਅੱਖਾਂ ਰਾਹੀਂ ਮੇਰੇ ਗੁਰੂ ਅਰਜੁਨ ਸਾਹਿਬ ਨੇ ਤਾਂ ਹੀ ਕਿਹਾ ਮੇਰੇ ਮਾਲਕ ਮੇਰੇ ਮੋਹਨ ਸਰਵਨੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ, ਜਿਹਨੂੰ ਅਮੀਰ ਵਿਰਸਾ ਸਾਡੇ ਲੋਕ ਕਹਿੰਦੇ ਨੇ। ਸੱਚਾਈ ਉਹ ਕੰਨਾਂ ਵਿੱਚੋਂ ਕੁਝ ਗੰਦ ਜਾ ਰਿਹਾ, ਉਹ ਮਨ ਨੂੰ ਟਿਕਣ ਕਿੱਥੇ ਦੇ। ਕਦੀ ਬੰਦਾ ਸੋਚੇ ਗੁਰਸਿੱਖੀ ਦੀ ਇਹ ਗੱਲ ਨਹੀਂ, ਗੁਰਸਿੱਖੀ ਨੇ ਤਾਂ ਸਾਨੂੰ ਸਮਝਾਇਆ ਹੈ ਵੇ। ਕਦੀ ਆਪਾਂ ਬੈਠੇ ਸਾਹਮਣੇ, ਇੱਕ ਮੈਂ ਉਦਾਹਰਨ ਛੋਟੀ ਜਿਹੀ ਦੇ ਦਿੰਦਾ, ਬਹੁਤ ਸਮਾਂ ਪਹਿਲਾਂ ਇੱਥੇ ਅਰਜ਼ ਕੀਤੀ ਸੀ, ਹੈ ਇੱਕ ਕਹਾਣੀ ਰੂਪੀ ਕਿ ਕਿਵੇਂ ਕਾਮ ਸਾਡੇ ਅੰਦਰ ਨੂੰ ਪਕੜੀ ਬੈਠਾ, ਅੱਖਾਂ ਰਾਹੀਂ ਕੰਨ ਰਾਹੀਂ, ਅਤੇ ਅੱਜ ਕੱਲ੍ਹ ਸਭ ਕੁਝ ਇਹ ਸਮਾਜ ਵਿੱਚ ਹੋ ਰਿਹਾ। ਉਹ ਕਹਿੰਦੇ ਨੇ ਕੋਈ ਫਕੀਰ ਕੋਈ ਮਹਾਂਪੁਰਖ ਤੁਰਿਆ ਜਾ ਰਿਹਾ ਅਤੇ ਬੜਾ ਵੱਡਾ ਅਖਾੜਾ ਲੱਗਾ ਅਤੇ ਲੋਕਾਂ ਦੀ ਭੀੜ ਚੁਗਿਰਦੇ ਇਕੱਠੀ,
ਉਹਦੇ ਮਨ ਚ ਆਏ ਨੀ ਭੀੜ ਆਖਰ ਹੈ ਕਿ ਇੱਥੇ ਮਾਜਰਾ ਕੀ ਖੇਡ ਕੀ ਹੈ। ਉਹ ਜਦੋਂ ਭੀੜ ਦੇ ਵਿੱਚ ਲੰਘ ਕੇ ਦੇਖਣ ਲੱਗਾ ਆਪਣਾ ਸਿਰ ਕੱਢ ਕੇ ਅੱਗੇ ਤੇ ਇੱਕ ਔਰਤ ਨੱਚ ਰਹੀ ਸੀ। ਮੈਨੂੰ ਬਖਸ਼ ਦਿਓ ਮੈਂ ਜਿਹੜੇ ਸ਼ਬਦ ਚੁਣੇ ਹੈ, ਕਿਉਂਕਿ ਮਨ ਦਾ ਟਿਕਾ ਐਵੇਂ ਗੱਲਾਂ ਬਾਤਾਂ ਨਾਲ ਨਹੀਂ ਵੀ ਚਲੋ ਵੀ ਗਏ ਦੋ ਕੜੀਆਂ ਮੱਥਾ ਟੇਕਿਆ ਪਰਕਰਮਾ ਕੀਤੀ ਅੱਖਾਂ ਬੰਦ ਕੀਤੀਆਂ ਤਬਲੇ ਨਾਲ ਸਿਰ ਮਾਰਿਆ ਦੇਗ ਲਈ ਵਾਹ ਜੀ ਵਾਹ ਮਨ ਟੇਕ ਗਿਆ। ਮਨ ਤਾਂ ਮਾਰ ਦਿੰਦਾ ਬੰਦੇ ਨੂੰ, ਮਨ ਮਰਜੀਵੜੇ ਟਿਕਾਉਂਦੇ ਨੇ, ਮੁਰਦਿਆਂ ਦੇ ਅੰਦਰ ਟਿਕ ਸਕਦੇ ਨੇ। ਮੁਰਦੇ ਦਾ ਅਰਥ ਸਰੀਰਕ ਤੌਰ 'ਤੇ ਮੁਰਦਾ ਨਹੀਂ, ਮਨ ਮਰੇ ਧਾਤ ਮਰ ਜਾਏ, ਮਨ ਮਰਦਾ ਅੰਦਰ ਦੀ ਵਾਸ਼ਨਾ ਮਰੇਗੀ। ਜਿਹਨੂੰ ਗੁਰੂ ਜੀ ਨੇ ਕਿਹਾ ਮਨ ਕੀ ਵਾਸ਼ਨਾ ਮਨ 'ਤੇ ਟਰੈ, ਪਹਿਲੀ ਬਚਨ ਨੇ ਗੁਰ ਪ੍ਰਸਾਦ ਵਿਖਿਆ ਪਰਹਾਰੈ, ਮਨ ਕੀ ਵਾਸ਼ਨਾ ਮਨ 'ਤੇ ਟਰੈ। ਉਹਨੇ ਦੇਖਿਆ ਵੀ ਮਿਰਦੰਗ ਵੱਜ ਰਹੇ ਨੇ, ਪੈਰਾਂ 'ਚ ਘੁੰਗਰੂ ਪਾਏ, ਨਾਚ ਹੋ ਰਿਹਾ। ਉਹਨੇ ਥੋੜ੍ਹਾ ਜਿਹਾ ਵੇਖਿਆ, ਇੱਕੋ ਦਮ ਚੁੱਪ ਕਰਕੇ ਚੱਲ ਪਿਆ, ਜਿਵੇਂ ਆਪਣਾ ਕੋਈ ਸੱਜਣ ਬਾਹਰ ਜਾਏ। ਜਿਵੇਂ ਰਾਗੀ ਭਾਈ ਗ੍ਰੰਥੀ ਜਾਂਦੇ ਨਾ ਸਾਡੇ ਬਾਹਰ ਕਿਤੇ ਤੁਰਦੇ ਹੋਣ, ਅਤੇ ਸਾਡੇ ਬੰਦੇ ਸੱਚੀ ਇਹ ਜੇ ਕਮਰੇ 'ਚ ਵੜ ਕੇ ਬੜਾ ਸੋਕੇ ਬਾਹਰ ਨਿਕਲਦਿਆਂ ਵੀ ਟਿਚਰਾਂ ਕਰਦੇ, ਬਾਬੇ ਕਿੱਧਰ ਤੁਰੇ ਫਿਰਦੇ। ਉਹ ਕਈ ਵਾਰੀ ਸੋਚੀਦਾ ਮਨਾ ਵੀ ਉਦੋਂ ਹੀ ਆਓ ਜਦੋਂ ਸਟੇਜ 'ਤੇ ਬਹਿਣਾ, ਅਤੇ ਬਸ ਪਿੱਛੋਂ ਇੱਕੋ ਦਮ ਨਿਕਲ ਜਾਓ। ਇਹ ਸਲੀਅਤ ਹੈ ਪ੍ਰਚਾਰਕ, ਵਾਹਿਗੁਰੂ ਕਿਰਪਾ ਕਰੇ ਅੰਦਰੋਂ ਭਾਵਨਾ ਵਾਲਾ ਹੋਵੇ, ਪਰ ਉਹ ਸਾਡੀ ਸਵਤੰਤਰਤਾ ਅਸੀਂ ਆਪ ਜੀ ਨਹੀਂ ਸਕਦੇ। ਇਹ ਮੈਂ ਖਿੰਨ ਵਿੱਚੋਂ ਨਿਕਲਿਆ। ਇੱਕ ਬੰਦਾ ਜੋਬ ਕਰਦਾ ਹੈ ਨਾ, ਸ਼ਾਇਦ ਇੱਥੇ ਅਰਜ਼ ਕੀਤੀ ਸੀ, ਉਹ ਇੱਕ ਦਿਨ ਇੰਟਰਵਿਊ ਦਿੰਦਾ, ਆਪਣੀਆਂ ਕਾਗਜ਼ ਦਿਖਾਉਂਦਾ, ਆਪਣੇ ਸਰਟੀਫਿਕੇਟ ਦਿਖਾਉਂਦਾ, ਆਪਣਾ ਤਜਰਬਾ ਦੱਸਦਾ। ਉਹਨੂੰ ਕਹਿ ਦਿੰਦੇ ਨੇ ਚੱਲ ਕੱਲ੍ਹ ਤੋਂ ਆ ਜਾਈ। ਰੋਜ਼ ਰੋਜ਼ ਤਾਂ ਨਹੀਂ ਕਮਰੇ 'ਚ ਬੁਲਾਉਂਦੇ ਇੰਟਰਵਿਊ ਲਈ, ਪਰ ਸਾਨੂੰ ਤਾਂ ਰੋਜ਼ ਇੰਟਰਵਿਊ ਦੇਣੀ ਪੈਣੀ। ਸਾਰੇ ਦੇਖਦੇ ਆ, ਸਾਰੇ ਸੁਣਦੇ ਆ, ਫਿਰ ਵੀ ਸੋਚੀਦਾ ਇਹਨੂੰ ਪੋਜ਼ਿਟਿਵ ਲੈ ਲਈਏ। ਇਹਨਾਂ ਅੱਖਾਂ ਵਿੱਚੋਂ ਗੁਰੂ ਦੀਆਂ ਅੱਖਾਂ ਵੇਖ ਲੈ, ਬਸ ਇਹਨੂੰ ਨਿਰਮਲ ਭਾਉ ਬਣਾ ਕੇ ਜੀ ਕੇ ਗੁਰੂ ਤੇਰਾ ਵੇਖਦਾ ਪਿਆ। ਸਿਰਫ ਜੇ ਜ਼ਿੰਦਗੀ ਕਮਾਉਣੀ ਹੋਵੇ, ਮੈਂ ਆਪਣੇ ਪ੍ਰਕਰਨ ਵਿੱਚ ਰਹਾਂ, ਉਹਨੇ ਟਿਚਰ ਕਰ ਦਿੱਤੀ, ਬਾਬਾ ਤੂੰ ਦੇਖ ਕੇ ਪਿਛਾਂ ਤੁਰ ਚੱਲਿਆ, ਆ ਦੇਖੀ ਮਰਦੰਗ ਕਿੱਡੇ ਕਮਾਲ ਦਾ ਵੱਜ ਰਿਹਾ, ਆ ਪੈਰਾਂ 'ਚ ਘੁੰਗਰੂ ਪਾਏ, ਜਦੋਂ ਤਾਂ ਪੈਰ ਜ਼ਮੀਨ 'ਤੇ ਪਟਕਾਉਂਦੀ ਹੈ ਔਰਤ, ਵੇਖਰੀ ਘੁੰਗਰੂ ਦੀ ਆਵਾਜ਼। ਉਸ ਵਕੀਲ ਨੇ ਆਪਣੇ ਢੰਗ ਨਾਲ ਅਰਥ ਕਰ ਦਿੱਤੇ। ਉਹ ਇੱਕ ਕਵਿਤਕ ਹੈ ਹਿੰਦੀ 'ਚ, ਸ਼ੁਭ ਕਾਜ ਕੋ ਛੋੜ ਆਕਾਜ ਕਰੈ, ਕੁਛ ਲਾਜ ਨਾ ਆਵਤ ਹੈ ਇਨਕੋ। ਸ਼ੁਭ ਕਾਜ, ਚੰਗੇ ਕੰਮ ਨੂੰ ਛੱਡ ਕੇ, ਆਕਾਜ ਕਰੈ ਕੁਛ ਲਾਜ ਨਾ ਆਵਤ ਹੈ ਇਨਕੋ। ਇੱਕ ਰਾਂਡ ਬੁਲਾਏ ਨਚਾਵਤ ਹੈ ਘਰ ਕੋ, ਦਨ ਧਾਮ ਲਟਾਮਨ ਕੋ। ਮਰਦੇ ਮਿਰਦੰਗ ਤਿਨੈ ਤ੍ਰਿਗ ਤ੍ਰਿਗ ਕਹੈ, ਸੁਲਤਾਨ ਕਹੈ ਕਿਨ ਕੋ ਕਿਨ ਕੋ। ਇਸ ਅਰਥ ਮੈਂ ਜ਼ਰੂਰ ਇਹਦੇ ਕਰਦਿਆਂ, ਬਾਕੀ ਸਪਸ਼ਟ ਹੋ ਗਏ। ਕਹਿਣ ਲੱਗੇ ਆ ਘੁੰਗਰੂ ਮੈਨੂੰ ਵੀ ਸੁਣਾਈ ਦਿੰਦੇ ਨੇ, ਮਿਰਦੰਗ ਮੈਨੂੰ ਵੀ ਸੁਣਾਈ ਦਿੰਦਾ, ਜੋੜੀ ਤਬਲਾ ਕਹਿ ਲਿਓ। ਵੈਸੇ ਮਿਰਦੰਗ ਜਿਹੜਾ ਉਹ ਜੋੜੀ ਤਬਲੇ ਤੋਂ ਵੱਖਰਾ ਹੈ। ਕਹਿਣ ਲੱਗੇ ਮਿਰਦੰਗ ਤਿਨੈ ਤ੍ਰਿਗ ਤ੍ਰਿਗ ਕਹੈ, ਉਹਦੀ ਰਿਧਮ ਹੈ। ਕਹਿੰਦੇ ਨੇ ਜਦੋਂ ਮਿਰਦੰਗ ਵੱਜਦਾ ਪਿਆ ਤੇ ਮਿਰਦੰਗ ਕਹਿੰਦਾ ਪਿਆ ਤ੍ਰਿਗ ਹੈ ਤ੍ਰਿਗ ਹੈ, ਲਾਨਤ ਕਹਿ ਲਾਨਤ ਕਹਿ, ਸੁਲਤਾਨ ਕਹੇ ਕਿਨ ਕੋ ਕਿਨ ਕੋ। ਸੁਲਤਾਨ ਦਰਦ ਘੁੰਗਰੂ ਕਿ ਘੁੰਗਰੂ ਛਣਕ ਕੇ ਕਹਿੰਦੇ ਪਏ ਨੇ ਕਿਨ ਕੋ ਕਿਨ ਕੋ। ਮਿਰਦੰਗ ਕਹਿ ਰਿਹਾ ਤ੍ਰਿਗ ਤੇ ਉਹ ਘੁੰਗਰੂ ਕਹਿ ਰਹੇ ਨੇ ਕਿਨ ਕੋ ਕਿਨ ਕੋ। ਕਹਿਣ ਲੱਗੇ ਬਾਹ ਉਲਾਰ ਕਹਿ ਨਾਰ ਕਹੇ ਇਨ ਕੋ ਇਨ ਕੋ ਇਨ ਕੋ। ਕਹਿਣ ਲੱਗੇ ਇਹਨਾਂ ਨੂੰ ਜਿਹੜੇ ਮੈਨੂੰ ਵੇਖਣ ਵਾਸਤੇ ਆਏ, ਉਹਨੇ ਆਪਣੇ ਢੰਗ ਦੇ ਅਰਥ ਕਰ ਦਿੱਤੇ ਨਾ। ਪਰ ਮੇਰੀ ਇੱਕ ਬੇਨਤੀ ਹੈ, ਇਹਨੂੰ ਮੇਰੀ ਰੂੜੀਵਾਦੀ ਜਾਂ ਪੁਰਾਣੀ ਸੋਚ ਜਾਂ ਪੁਰਾਣੀਆਂ ਗੱਲਾਂ ਨਾ ਸਮਝਿਓ। ਜੇ ਮਨ ਨੂੰ ਟਿਕਾਉਣ ਵਾਲੇ ਪਾਸੇ ਚੱਲਣਾ, ਅੱਖਾਂ ਦਾ ਆਪਣਾ ਰਸ਼ਕ ਹੈ, ਕੰਨਾਂ ਦਾ ਆਪਣਾ ਰਸ਼ਕ ਹੈ, ਅਤੇ ਸੱਚਾਈ ਇਹ ਵੇ ਕਿ ਜੋ ਕੁਝ ਕੰਨ ਸੁਣਦੇ ਨੇ ਉਹ ਕੁਝ ਮਨ ਆਕ੍ਰਿਤੀਆਂ ਬਣਾਉਂਦਾ, ਜੋ ਕੰਨ ਸੁਣਦੇ ਨੇ ਉਹ ਮਨ ਬਣਾਉਂਦਾ। ਕੰਨ ਜੇ ਜਿਸਮ ਦੀ ਗੱਲ ਕਰੇਗਾ, ਵਾਹਿਗੁਰੂ ਜ਼ਬਾਨ ਜੇ ਜਿਸਮ ਦੀ ਗੱਲ ਕਰੇਗੀ, ਕੰਨ ਸੁਣਗੇ ਅਤੇ ਮਨ ਉਹ ਕੁਛ ਆਕ੍ਰਿਤੀ ਬਣਾਏਗਾ ਕੰਨ ਦੇ ਰਾਹੀਂ। ਹੋ ਹੀ ਨਹੀਂ ਸਕਦਾ ਕਿ ਜਿਸਮ ਦੀ ਗੱਲ ਹੁੰਦੀ ਹੋਵੇ ਅਤੇ ਮਨ ਜਿਹੜਾ ਉਹਦੇ ਸਾਹਮਣੇ ਤਸਵੀਰ ਕੋਈ ਨਾ ਬਣੇ। ਮਨ ਸੂਖਸ਼ਮ ਤਸਵੀਰਾਂ ਬਣਾਉਂਦਾ। ਸਾਹਿਬ ਨੇ ਕਿਹਾ ਭਾਈ ਅੱਖਾਂ ਕਰਕੇ, ਕੰਨ ਕਰਕੇ, ਅਤੇ ਤੀਜੀ ਗੱਲ ਚੇਤੇ ਰੱਖਿਓ, ਆ ਜ਼ਬਾਨ ਵੀ ਰਸ ਲੈਂਦੀ। ਇਹਨਾਂ ਦੋਨਾਂ ਦਾ ਕਨੈਕਸ਼ਨ ਇਕੱਠਾ ਹੀ ਹੈ। ਜ਼ਬਾਨ ਬੋਲਦੀ ਏ, ਕੰਨ ਸੁਣਦੇ ਨੇ, ਉਸ ਤੋਂ ਅੱਗੇ ਨਾਸਕਾਂ ਵੀ ਇਸ ਰਸ ਨੂੰ ਮਾਣਦੀ ਏ।
ਜਦੋਂ ਕਿਸੇ ਨੇ ਸਰੀਰ 'ਤੇ ਸੁਗੰਧੀ ਲਾਈਏ, ਮੈਂ ਬੇਨਤੀ ਕਰਾਂ ਕਿ ਉਹ ਤਨ ਕਿਤੇ ਕਿਸੇ ਪਾਸੇ ਜਾਏ ਅਤੇ ਨਾਸਕਾਂ ਦੀ ਉਸ ਗੰਧ ਨੂੰ ਲੈ ਕੇ ਅੰਦਰ ਫੁਰਨੇ ਬਣਾਉਣ ਲੱਗ ਪੈਂਦੀ ਹੈ। ਕਾਮ ਦੀ ਇੱਕ ਖੇਡ ਨਹੀਂ, ਤੁਚਾ ਆਪਣੀ ਖੇਡ ਖੇਡ ਰਹੀ ਹੈ। ਮੁੱਖ ਦੀ ਗੱਲ ਕੀ ਕਿ ਗੁਰੂ ਕੇ ਸਿੱਖੋ ਮਹਾਰਾਜ ਬਾਬਾ ਧੰਨਾ ਸਾਹਿਬ ਜੀ ਕਹਿੰਦੇ ਨੇ, ਉਹ ਮਨ ਕਿੱਥੇ ਟਿਕੇਗਾ, ਪਾਪੀ ਹਿਰਦੇ ਵਿੱਚ ਤਾਂ ਕਾਮ ਵਸਿਆ ਪਿਆ ਹੈ, ਇਹਦੀਆਂ ਜੜ੍ਹਾਂ ਅੰਦਰ ਨੇ। ਗੁਰੂ ਸਾਹਿਬ ਨੇ ਇੱਕ ਬਚਨ ਕਿਹਾ, ਸਾਹਿਬ ਨੇ ਕਿਹਾ, ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੇ। ਇੱਕ ਨਿਮਖ ਦਾ ਰਸ ਇੱਕ ਬੰਦਾ ਪਾਪ ਕਰ ਲੈ ਤੇ ਕਰੋੜਾਂ ਜਨਮਾਂ ਦਾ ਦੁੱਖ, ਗੁਰੂ ਗ੍ਰੰਥ ਸਾਹਿਬ ਮੁਤਾਬਕ। ਹਜ਼ੂਰ ਦੀ ਬਾਣੀ ਵਿੱਚੋਂ ਆਪਾਂ ਕਹਾਂਗੇ ਵੀ ਕਰੋੜਾਂ ਦਿਨਾਂ ਦਾ, ਹਾਂ ਗੁਰੂ ਸਾਹਿਬ ਨੇ ਤਾਂ ਇੱਥੋਂ ਤੱਕ ਕਹਿਣ ਲੱਗੇ ਕਿਸੇ ਪਰ ਤਨ ਦੇ ਕੋਲ ਜਾਣਾ ਅਤੇ ਕਿਤੇ ਸੱਪ ਦੇ ਕੋਲ ਚਲੇ ਜਾਣਾ, ਡੰਗ ਉਹ ਵੀ ਮਾਰਦਾ, ਡੰਗ ਉਹ ਵੀ ਮਾਰਦਾ, ਸੱਪ ਦਾ ਡੰਗਿਆ ਤਾਂ ਸ਼ਾਇਦ ਇੱਕ ਜਨਮ 'ਚ ਮਰਜ ਕੇ ਵੱਜ ਜਾਏ, ਪਰ ਵਾਸ਼ਨਾ ਦਾ ਡੰਗਿਆ ਕਈ ਜਨਮਾਂ ਲਈ ਤੁਰਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਹੈ, ਸਲੋਕ ਸਹਿਸਕ੍ਰਿਤੀ, ਸਿਰਫ ਬੇਨਤੀ ਹੈ। ਭਗਤ ਜੀ ਕਹਿ ਰਹੇ ਮਨ ਵੀ ਟਿਕ ਨਹੀਂ ਰਿਹਾ ਅਤੇ ਮੈਂ ਤਾਂ ਪ੍ਰਮਾਣ ਇਹ ਦੋ ਚੁਣ ਲੈ, ਇੱਕ ਤ੍ਰਿਸ਼ਨਾ ਲਾਲਚ ਨਹੀਂ ਟਿਕਣ ਦਿੰਦਾ ਅਤੇ ਦੂਜਾ ਕਾਮ ਨਹੀਂ ਟਿਕਣ ਦਿੰਦਾ। ਸਾਹਿਬ ਨੇ ਕਿਹਾ ਹੇ ਕਾਮ ਨਰਕ ਵਿਸ਼ਰਾਮ ਬਹੁ ਜੋਨੀ ਪਰਮਾਵਣ ਹੈ। ਧੰਨ ਗੁਰੂ ਅਰਜਨ ਸਾਹਿਬ ਜੀ, ਅਸੀਂ ਅੱਗੇ ਵਿਚਾਰਾਂਗੇ ਜਦੋਂ ਸ਼ਬਦ ਆਵੇਗਾ ਇਹ ਕਿਵੇਂ ਕਾਬੂ ਕੀਤਾ ਜਾ ਸਕਦਾ ਹੈ। ਵੈਸੇ ਮੈਂ ਅੱਜ ਟਿਊਕ ਮਾਤਰ ਕਹਿ ਦਿਆਂ, ਸ਼ੁਭ ਚਿਤਵਨੀ, ਚੰਗਾ ਆਹਾਰ, ਚੰਗੀ ਸੋਭਤ, ਅੰਦਰ ਦੀ ਸੁਰਤ ਨੂੰ ਉੱਚੀ ਰੱਖ ਕੇ ਇਕੱਲੀ ਆਪਣੇ ਘਾਲਣਾ ਨਹੀਂ, ਸਭ ਤੋਂ ਵੱਡੀ ਗੱਲ ਆਪਣੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਮਾਲਕਾ ਤੱਤੀ ਵਾਹ ਤੋਂ ਬਚਾ ਲਈ। ਤੱਤੀ ਵਾਹ ਦਾ ਅਰਥ ਇਕੱਲੇ ਦੁੱਖ ਨਹੀਂ, ਤੱਤੀ ਵਾਹ ਦਾ ਅਰਥ ਕੇਵਲ ਸੰਸਾਰ ਦੀਆਂ ਵਾਪਰਦੀਆਂ ਹੋਈਆਂ ਘਟਨਾਵਾਂ ਨਹੀਂ। ਜੇ ਮਹਾਂਪੁਰਖ ਕਬੀਰ ਸਾਹਿਬ ਜੈਸੇ, ਉੱਥੇ ਵੀ ਪਿਛਲੇ ਦਿਨ ਅਰਜ਼ ਕਰਕੇ ਆਇਆ ਸਾਂ, ਜੇ ਭਗਤ ਰਵਿਦਾਸ ਸਾਹਿਬ ਜੈਸੇ ਇੰਨੀਆਂ ਭਿੱਜੀਆਂ ਹੋਈਆਂ ਰੂਹਾਂ ਅਰਦਾਸਾਂ ਕਰਦੀਆਂ ਨੇ ਤਾਂ ਆਪਾਂ ਕਿੱਥੇ ਖਲੋਤੇ। ਮੈਂ ਆਪਣੀ ਗੱਲ ਕਰ ਰਿਹਾ, ਭਗਤ ਸਾਹਿਬ ਕਹਿੰਦੇ ਨੇ ਨਾਥ ਕਛੂ ਨਾ ਜਾਣੂ, ਹੇ ਪ੍ਰਭੂ ਕੋਈ ਸਮਝ ਨਹੀਂ ਪੈਂਦੀ ਵੀ ਅੰਦਰ ਕੀ ਬਣ ਗਿਆ। ਕਿਉਂ ਜੀ? ਕਹਿਣ ਲੱਗੇ ਮਨ ਮਾਇਆ ਕੈ ਹਾਥ ਬਿਕਾਨੂ, ਮਨ ਨੂੰ ਮਾਇਆ ਖਰੀਦ ਕੇ ਲੈ ਗਈ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਤੈਨੂੰ ਜਗਤ ਦਾ ਮਾਲਕ ਕਹਿੰਦੇ ਨੇ ਪਰ ਹਮ ਕਹੀਅਤ ਹੈ ਕਲਜੁ ਕੇ ਕਾਮ। ਇੱਕ ਅਰਦਾਸ ਹੈ, ਇਨ ਪੰਚਨ ਮੇਰੋ ਮਨ ਜੋ ਵਿਗਾਰਿਓ, ਮੇਰੇ ਮਨ ਨੂੰ ਨਹੀਂ ਟਿਕਣ ਦਿੰਦੇ ਪਏ ਪੰਜ ਪਲ ਪਲ ਹਰ ਜੀ ਤੇ। ਜਿਉਂ ਜਿਉਂ ਜ਼ਿੰਦਗੀ ਢਲਦੀ ਪਈ ਏ, ਉਮਰ ਨਿਕਲਦੀ ਪਈ ਏ, ਤੇਰੇ ਨੇੜੇ ਹੋਣ ਦੀ ਥਾਂ ਪੰਜੇ ਮੈਨੂੰ ਖਿੱਚ ਕੇ ਆਪਣੇ ਨੇੜੇ ਕਰਦੇ ਪਏ। ਪਲ ਪਲ ਹਰ ਜੀ ਤੇ ਅੰਤਰ ਪਾਰ ਕਬੀਰ ਸਾਹਿਬ ਇੰਨੇ ਪਹੁੰਚੇ ਮਹਾਂਪੁਰਖ, ਉਹਨਾਂ ਦੀ ਅਰਦਾਸ ਹੈ ਕਿ ਏਕ ਕੋਟ ਪੰਚ ਸਿਕਦਾਰਾ, ਪੰਚੇ ਮੰਗੈ ਹਾਲਾ, ਜਿਮੀ ਨਹੀਂ ਮੈਂ ਕਿਸੀ ਕੀ ਬੋਰੀ, ਐਸਾ ਦੇਨ ਦੁਖਾਲਾ, ਹਰ ਕੇ ਲੋਗਾਂ ਮੋਕੋ ਨੀਤ ਡਸੈ ਪਟਵਾਰੀ, ਉੱਪਰ ਪੂਜਾ ਮੈਂ ਗੁਰ ਪੈ ਪੁਕਾਰਿਆ। ਇਹਦਾ ਮਤਲਬ ਬਾਹਾਂ ਖੜੀਆਂ ਕਰਕੇ ਕਿਹਾ, ਨਹੀਂ ਮਾਲਕਾ ਸਾਡਾ ਜ਼ੋਰ ਕੋਈ ਨਹੀਂ, ਜਿੱਦਣ ਫੁਰਨਾ ਵੀ ਬਣਦਾ ਹੈ ਨਾ, ਦੂਜੇ ਦਿਨ ਹੀ ਵਾਸ਼ਨਾ ਬੰਦੇ ਨੂੰ ਸੱਟਦੀ ਹੈ। ਫੁਰਨਾ ਇੱਕ ਬੀਜ ਹੈ, ਹੰਗਤਾਂ ਦਾ ਫੁਰਨਾ ਕਿਸੇ ਰੂਪ ਵਿੱਚ ਵੀ ਉੱਠੇ, ਇੱਥੋਂ ਤੱਕ ਕਿ ਨੇਮ ਦੇ ਰੂਪ ਵਿੱਚ ਵੀ ਉੱਠ ਜਾਏ, ਦੂਜੇ ਦਿਨ ਕੋਈ ਨਾ ਕੋਈ ਰੁਕਾਵਟ। ਸਿਰਫ ਇਹ ਤਾਂ ਅਰਦਾਸਾਂ ਬੇਨਤੀਆਂ ਨੇ, ਉੱਪਰ ਪੂਜਾ ਕਰ ਮੈਂ ਗੁਰ ਪੈ ਪੁਕਾਰਿਆ, ਤਿੰਨਖੋਂ ਲਿਆ ਉਭਾਰੀ। ਗੁਰੂ ਅਰਜਨ ਸਾਹਿਬ ਦੇ ਬਚਨ ਕਹਿਣ ਲੱਗੇ, ਧਾਮੂ ਦਿਸ਼ਾ ਅਨੇਕ ਪ੍ਰੇਮ ਪ੍ਰਵਕਾਰ ਨੇ, ਪੰਚ ਸਤਾਵੈ ਦੂਤ ਕਵਨ ਵਿਦ ਮਾਰ ਨੇ, ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ, ਹਰ ਹਾਂ ਮਾਂ ਬਿਖਾਦੀ ਘਾਤ ਪੂਰਨ ਗੁਰ ਪਾਈਐ। ਕਹਿੰਦੇ ਨੇ ਆਪਣੀ ਕਮਾਈ ਨਹੀਂ, ਪੂਰਾ ਗੁਰੂ ਕਿਰਪਾ ਕਰਦਾ ਤੇ ਇਹਨਾਂ ਪੰਜਾਂ ਨੂੰ ਕਾਬੂ ਕਰ ਸਕੇ। ਗੁਰੂ ਥਾਪਣਾ ਦੇ ਹੋ ਜਾਂਦੇ ਨੇ ਕਾਬੂ, ਨਹਿ ਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ, ਕੰਡ ਜੀਓ ਖੈਰ ਪਰ ਕਰਨ ਵਿੱਚ ਰਹਾਂ। ਸਾਹਿਬ ਨੇ ਕਿਹਾ ਹੇ ਕਾਮ ਨਰਕ ਵਿਸ਼ਰਾਮ, ਨਰਕਾਂ ਵਿੱਚ ਥਾਂ ਦਿਵਾਉਣ ਵਾਲੇ, ਬਹੁ ਜੋਨੀ ਪਰਮਾਵਣੇ,
ਕੰਨੀਆਂ ਜੋਨਾਂ ਵਿੱਚ ਇਹ ਅੰਦਰ ਪਟਕਾਈ ਫਿਰਨਾ, ਜਿਹਨੂੰ ਭਗਤ ਜੀ ਨੇ ਕਿਹਾ ਪਰਮਤ ਫਿਰਤ ਬਹੁ ਜਨਮ ਬਿਲਾਨੇ ਚਿੱਤ ਹਰਨੰਗ। ਤੂੰ ਬੰਦਿਆਂ ਦੇ ਚਿੱਤ ਚੁਰਾਨਾ, ਤ੍ਰੈ ਲੋਕ ਗਮਿਅੰ, ਆ ਤਿੰਨਾਂ ਲੋਕਾਂ ਤੱਕ ਤੇਰੀ ਪਹੁੰਚ ਹੈ। ਤੂੰ ਪਤਾਲ ਵਿੱਚ, ਸਵਰਗ ਵਿੱਚ, ਮਾਤ ਲੋਕ ਵਿੱਚ ਜਿਹੜਾ ਤੇਰੀ ਗ੍ਰਿਫਤ ਵਿੱਚ ਆ ਗਿਆ, ਚਿੱਤ ਹਰਨੰਗ ਤ੍ਰੈ ਲੋਕ ਗਮਿਅੰ, ਜਪ ਤਪ ਸ਼ੀਲ ਵਿਧਾਰਨੇ। ਜਦੋਂ ਤੇਰੀ ਹਨੇਰੀ ਆਉਂਦੀ ਹੈ, ਜਪੀਆਂ ਦੇ ਜਪ ਵੀ ਤੂੰ ਫੂਕ ਕੇ ਰੱਖ ਦੇਣਾ, ਤਪੀਆਂ ਦੇ ਤਪ ਤੇ ਸੀਲ ਦਰ ਤੇ ਨਿਮਰਤਾ ਸੁਸ਼ੀਲਤਾ। ਜਦੋਂ ਤੂੰ ਕਿਸੇ ਉੱਤੇ ਆਪਣਾ ਪ੍ਰਭਾਵ ਪਾਉਂਦਾ, ਇਹਤੇ ਸੁਸ਼ੀਲ ਬੰਦੇ ਵੀ ਡੋਲ ਜਾਂਦੇ। ਜਪ ਤਪ ਸ਼ੀਲ ਉਦਾਹਰਨ ਹੈ, ਫਿਰ ਤੇਰਾ ਜ਼ੋਰ ਕਿੰਨਾ ਕੁ। ਅਲਪ ਸੁਖ ਅਵਿੱਤ ਚੰਚਲ ਊਚ ਨੀਚ ਸਮਾਵਣੇ, ਅਲਪ ਸੁਖ ਥੋੜੇ ਜਿਹੇ ਸੁੱਖ ਦੀ ਖਾਤਰ। ਮਹਾਰਾਜ ਕਹਿੰਦੇ ਨੇ ਅਵਿੱਤ, ਵਿੱਤ ਦਾ ਅਰਥ ਹੁੰਦਾ ਧਲ, ਐੜਾ ਗੇਤਰ ਲੱਗਾ, ਅਵਿੱਤ ਇਹ ਥੋੜਾ ਜਿਹਾ ਸੁੱਖ ਇਹੋ ਜਿਹਾ, ਲੋਕਾਂ ਦੇ ਵੱਡੇ ਵੱਡੇ ਘਰ ਵੀ ਖਾਲੀ ਕਰ ਜਾਂਦਾ, ਧਨ ਪੱਲੇ ਨਹੀਂ ਰਹਿਣ ਦਿੰਦਾ। ਚੰਚਲ ਹੈ, ਅਲਪ ਸੁੱਖ ਅਵਿੱਤ ਚੰਚਲ ਊਚ ਨੀਚ ਸਮਾਵਣੇ। ਤੂੰ ਇੰਨਾ ਪ੍ਰਭਾਵਸ਼ਾਲੀ ਹੈ, ਬਾਕੀ ਤਾਂ ਸੁੱਖ ਕਿਸੇ ਨੂੰ ਬਾਹਰ ਦੀਆਂ ਸਹੂਲਤਾਂ ਨਾਲ ਮਿਲਦੇ ਨੇ। ਇੱਥੇ ਉੱਚਾ ਹੋਵੇ ਕੋਈ ਨੀਵਾਂ ਹੋਵੇ, ਤੂੰ ਸਾਰਿਆਂ ਨੂੰ ਆਪਣੀ ਪਕੜ ਵਿੱਚ ਲਿਆ ਭਾਈ। ਇਸ ਕਰਕੇ ਮਨ ਦਾ ਟਿਕਾ ਨਹੀਂ। ਦੂਜਾ ਕਾਰਨ ਭਗਤ ਸਾਹਿਬ ਨੇ ਦੱਸਿਆ, ਕਹਿਣ ਲੱਗੇ ਲਾਲਚ। ਮੈਂ ਸਿਰਫ ਪ੍ਰਮਾਣ ਉਹੀ ਲਏ ਨੇ ਕਿ ਪਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਦੂਜਾ ਕਾਰਨ ਉਹਨਾਂ ਨੇ ਅਗਲਾ ਬਚਨ ਦੇ ਨਾਲ ਹੀ ਕੀਤਾ, ਕਹਿਣ ਲੱਗੇ ਲਾਲਚ ਬਿਖ ਕਾਮ ਲੁਭਤ ਰਾਤਾਂ, ਮਨ ਵਿਸਰੇ ਪ੍ਰਭ ਹੀਰੇ। ਲਾਲਚ ਇਹ ਵੀ ਅੰਦਰ ਨੂੰ ਟਿਕਣ ਨਹੀਂ ਦਿੰਦਾ। ਹੁਣ ਲਾਲਚ ਦਾ ਅਰਥ ਇਹ ਨਹੀਂ ਵੀ ਉੱਦਮ ਨਹੀਂ ਕਰਨਾ। ਲਾਲਚ ਇੱਕ ਉਸ ਬਿਰਤੀ ਦਾ ਨਾਮ ਹੈ ਜਿਹੜੀ ਸੱਚਮੁੱਚ ਈਰਖਾ ਵਿੱਚੋਂ ਪਨਪਦੀ ਏ, ਤੇ ਜਿਹੜੀ ਇੱਕੋ ਅੰਦਰ ਟਿਕਾ ਰੱਖਦੀ ਏ ਕਿ ਮੇਰੇ ਕੋਲ ਆਹ ਚੀਜ਼ ਹੋਣੀ ਚਾਹੀਦੀ ਹੈ ਕਿਸੇ ਤਰ੍ਹਾਂ ਵੀ ਆਏ। ਤੇ ਲਾਲਚ ਇੱਕ ਐਸਾ, ਉਹ ਕਦੀ ਆਪਣੇ ਤੋਂ ਅੱਗੇ ਵਾਧੇ ਨੂੰ ਬਰਦਾਸ਼ਤ ਨਹੀਂ ਕਰਦਾ। ਇਹ ਮੈਂ ਤਾਂ ਕਿਹਾ ਈਰਖਾ ਚ। ਗੁਰੂ ਸਾਹਿਬ ਨੇ ਬਾਣੀ ਵਿੱਚ ਇਹਦੇ ਬਾਰੇ ਵੀ ਇੱਕ ਬਚਨ ਕਿਹਾ, ਕਹਿਣ ਲੱਗੇ ਫਿਰ ਜਦੋਂ ਇਹ ਪ੍ਰਭਾਵ ਪਾਉਂਦਾ ਉਦੋਂ ਬੰਦੇ ਨੂੰ ਉਹ ਕੁਛ ਕਰਾ ਦਿੰਦਾ ਜਿਹੜਾ ਕਦੀ ਸੋਚਿਆ ਵੀ ਨਹੀਂ ਹੁੰਦਾ। ਇਹ ਵੀ ਅਸੀਂ ਸੰਸਕ੍ਰਿਤੀ ਵਿੱਚੋਂ ਸ਼ਲੋਕ ਲੈ ਲਈਏ, ਖੇ ਲੋਭਾ ਲੰਪਟ ਸੰਗ ਸਿਰ ਮੋਰੈ, ਅਨਕ ਲਹਿਰੀ ਕਾਲੋਲ ਤੇ। ਸਰਮੋਰ ਬੰਦੇ, ਤੇਰੀਆਂ ਲਹਿਰਾਂ ਇਹੋ ਜਿਹੀਆਂ ਨੇ, ਤੂੰ ਕੋਲ ਕਲੋਲ ਕਰਾਨੈ। ਖੇ ਲੋਭਾ ਲੰਪਟ ਸੰਗ ਸਿਰ ਮੋਰੈ, ਅਨਕ ਲਹਿਰੀ ਕਾਲੋਲ ਤੇ। ਪਾਵੰਤ ਜੀਆਂ ਬਹੁ ਪ੍ਰਕਾਰੰਗ, ਅਨਕ ਭਾਂਤ ਬੋ ਡੋਲ ਤੇ। ਨੱਚ ਮਿੱਤਰੰਗ ਨੱਚ ਇਸ਼ਟੰਗ, ਨੱਚ ਬਾਂਧਵ ਨੱਚ ਮਾਤ ਪਿਤਾ ਤਬ ਲੱਜਿਆ। ਅਗਲੀ ਤੋਂ ਕੋਲ ਧਿਆਨ ਦਿਆ ਜੀ, ਆਪਾਂ ਇਹ ਖਬਰਾਂ ਸੁਣਨੇ ਪੜ੍ਹਨੇ ਹਾਂ, ਫਲਾਣੇ ਨੇ ਭਰਾ ਨੂੰ ਆਹ ਕਰ ਦਿੱਤਾ, ਫਲਾਣੇ ਨੇ ਧਨ ਦੀ ਖਾਤਰ ਪਤਨੀ ਨਾਲ ਆਹ ਕੁਛ ਕਰ ਦਿੱਤਾ, ਫਲਾਣੇ ਨੇ ਸੱਕੇ ਭਰਾਵਾਂ ਨੂੰ ਮਾਰ ਦਿੱਤਾ, ਤੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ। ਮਹਾਰਾਜ ਕਹਿੰਦੇ ਨੇ ਇਹ ਉਹ ਕੁਝ ਖਵਾ ਦਿੰਦਾ ਇੱਕ ਦੂਜੇ ਤੋਂ ਜਿਹੜਾ ਕਦੀ ਸੋਚਿਆ ਵੀ ਨਹੀਂ ਹੁੰਦਾ। ਆ ਕਰਨ ਕਰੋਤ ਆ ਖਾਧਿਆ ਖਾਧਿੰਗ, ਆ ਸਾਜਿੰਗ ਸਾਜ ਸਮਝਿਆ। ਆ ਤਿੰਨ ਤੁਕਾਂ ਤਿੰਨ ਬਚਨ ਨੇ। ਆ ਕਰਨ ਕਰੋਤ ਜਿਹੜਾ ਕਦੀ ਸੋਚਿਆ ਵੀ ਨਹੀਂ ਕਿ ਭਰਾ ਭਰਾ ਨਾਲ ਕਰੇਗਾ, ਮਾਂ ਪੁੱਤ ਨਾਲ ਕਰੇਗੀ, ਪੁੱਤ ਬਾਪ ਨਾਲ ਕਰੇਗਾ। ਕਹਿਣ ਲੱਗੇ ਤੂੰ ਏਡਾ ਅੰਦਰੋਂ ਬੰਦੇ ਨੂੰ ਥੜਕਾ ਦਿੰਦਾ, ਬੰਦਾ ਉਹ ਕੁਝ ਕਰ ਦਿੰਦਾ ਜਿਹੜਾ ਮਾਨਵਤਾ ਨੂੰ ਵੀ ਸ਼ਰਮਸਾਰ ਕਰ ਜਾਂਦਾ। ਆ ਕਰਨ ਕਰੋਤ, ਆ ਸਭ ਕੁਝ ਇਹਦੇ ਵਿੱਚ ਆ ਗਿਆ, ਦੁਨੀਆਂ ਦੀਆਂ ਘਟਨਾਵਾਂ। ਕਿ ਇਹ ਅਕਰਨ ਕਰੋਤ ਜੇ ਦੇਖਣਾ ਹੋਵੇ, ਔਰੰਗਜ਼ੇਬ, ਵੈਸੇ ਤਾਂ ਹੁਣ ਸਾਡੇ ਸਾਹਮਣੇ ਪੜਦੇ ਕੋਈ ਨਹੀਂ, ਹਰ ਥਾਂ ਤੇ ਇਹ ਆਪਣਾ ਪੂਰਾ ਜ਼ੋਰ ਪਾਉਂਦਾ ਹੈ, ਲਾਲਚ ਦਾ ਕੋਈ ਰਿਸ਼ਤਾ ਨਹੀਂ ਹੁੰਦਾ। ਤੇ ਵੀ ਮੈਂ ਬੇਨਤੀ ਕਰਾਂ, ਜਿਹੜਾ ਬੰਦਾ ਲਾਲਚ ਵਸ ਚੋਖਾ ਗੁਰੂ ਨੂੰ ਪਿਆਰ ਕਰਦਾ, ਉਹ ਵੀ ਪਿਆਰ ਪਿਆਰ ਨਹੀਂ ਜੇ ਰਹਿੰਦਾ। ਮੈਨੂੰ ਖਿਮਾ ਕਰਿਓ, ਵੀ ਸਵਾਰਥ ਹੈ, ਜੇ ਗੁਰੂ ਗ੍ਰੰਥ ਸਾਹਿਬ ਕੋਲੋਂ ਨਹੀਂ ਪੂਰਾ ਹੋਇਆ, ਕਿਸੇ ਹੋਰ ਕੋਲੋਂ ਪੂਰਾ ਹੋ ਜਾ, ਬੰਦਾ ਉੱਥੇ ਡਿੱਗ ਜਾਏਗਾ। ਕਿਉਂਕਿ ਲਾਲਚ ਦਾ ਕੋਈ ਸਟੈਂਡ ਨਹੀਂ, ਲਾਲਚ ਦੇ ਕੋਈ ਪੈਰ ਨਹੀਂ। ਔਰੰਗਜ਼ੇਬ ਦਾਰਾ ਸ਼ਿਕੋ ਨੇ ਮਹੱਲ ਵਿੱਚ ਇੱਕ ਆਦਮ ਕੱਦ ਦਾ ਸ਼ੀਸ਼ਾ ਲਵਾਇਆ, ਦਰਪਣ ਲਵਾਇਆ,
ਤੇ ਸ਼ਾਹਜਹਾਂ ਉਸ ਵੇਲੇ ਬਾਦਸ਼ਾਹ ਹੈ, ਉਹਨੇ ਸਾਰੇ ਪਰਿਵਾਰ ਨੂੰ ਨਿਮੰਤਰਣ ਦਿੱਤਾ, ਸੱਦਾ ਪੱਤਰ ਦਿੱਤਾ ਕਿ ਮੈਂ ਸ਼ੀਸ਼ਾ ਲਵਾਇਆ, ਆਓ ਤੁਸੀਂ ਦੇਖੋ, ਨਾਲੇ ਰਾਤ ਦਾ ਖਾਣਾ ਆਪਾਂ ਇਕੱਠੇ ਖਾਵਾਂਗੇ। ਸਾਰਾ ਪਰਿਵਾਰ ਅੰਦਰ ਤੇ ਔਰੰਗਜ਼ੇਬ ਬਾਹਰ ਜੁੱਤੀਆਂ 'ਚ ਬੈਠਾ, ਬਾਹਰ ਬੈਠਾ। ਤੇ ਜਦੋਂ ਸ਼ਾਹਜਹਾਂ ਬਾਹਰ ਨਿਕਲਿਆ, ਉਹਨੇ ਇਹ ਪੁੱਛ ਲਿਆ ਬੇਟਾ ਕਿ ਸਾਰੇ ਅੰਦਰ, ਸਾਰਾ ਪਰਿਵਾਰ ਹੈ ਜੀ ਇਕੱਠਾ ਅੰਦਰ, ਤੇ ਤੂੰ ਬਾਹਰ ਕਿਉਂ ਬੈਠਾ? ਉਹਨੇ ਇੱਕੋ ਗੱਲ ਕਹੀ, ਕਹਿਣ ਲੱਗਾ ਅੱਬਾ ਜਾਨ, ਜੇ ਤੁਸੀਂ ਸਾਰੇ ਮਰ ਗਏ ਤੇ ਤਖ਼ਤ ਤੇ ਕੱਲ ਕੌਣ ਬੈਠੇਗਾ? ਉਹਨੇ ਕਿਹਾ ਯਾ ਅੱਲਾ, ਇਸ ਬੱਚੇ ਤੋਂ ਬਚਾਈ। ਸਿਰਫ ਇੱਕ ਉਦਾਹਰਨ ਹੈ, ਇਹ ਬੀਜ ਕਿਤੇ ਟਿਕਣ ਦਿੰਦਾ ਹੈ? ਮਹਾਰਾਜ ਜੀ ਨੇ ਕਿਹਾ ਭਾਈ ਇਹ ਉਹ ਕੁਛ ਕਰਾ ਦਿੰਦਾ। ਸੱਚਮੁੱਚ ਔਰੰਗਜ਼ੇਬ ਨੇ ਉਹ ਕੁਝ ਕੀਤਾ, ਉਹਨੇ ਸੱਕੇ ਬਾਪ ਨੂੰ ਵੀ ਨਹੀਂ ਬਖਸ਼ਿਆ। ਅੱਜ ਵੀ ਤਾਜ ਮਹਿਲ ਜਦੋਂ ਕੋਈ ਦੇਖਦਾ ਹੈ ਨਾ, ਤਾਜ ਮਹਿਲ ਤੋਂ ਪਰਲੇ ਪਾਸੇ ਉਹ ਕਿਲ੍ਹਾ ਹੈ ਜਿਸ ਕਿਲ੍ਹੇ ਵਿੱਚ ਬਾਪ ਨੂੰ ਕੈਦ ਕੀਤਾ, ਤੇ ਉਹਨੇ ਇੱਕੋ ਗੱਲ ਕੀ ਸੀ, ਪੁੱਤਰ ਉਹ ਵੀ ਮਮਤਾ ਦਾ ਮਾਰਿਆ, ਮੋਹ ਦਾ ਮਾਰਿਆ। ਉਹਨੇ ਕਿਹਾ ਮੈਨੂੰ ਉਸ ਕਿਲ੍ਹੇ ਵਿੱਚ ਬੰਦ ਕਰੀ, ਉਹ ਮੈਂ ਖਿੜਕੀ ਵਿੱਚੋਂ ਘੱਟੋ ਘੱਟ ਤਾਜ ਮਹਿਲ ਦੇਖਦਾ ਰਹਾਂ, ਮੈਨੂੰ ਮਮਤਾਜ ਜੀ ਯਾਦ ਆਉਂਦੀ ਰਹੇ, ਕਿਉਂਕਿ ਤਿੰਨ ਥਾਵਾਂ 'ਤੇ ਬੋਡੀ ਚੇਂਜ ਕੀਤੀ ਸੀ ਇਹ ਮੁਮਤਾਜ ਦੀ। ਤੀਸਰੀ ਥਾਂ ਹੈ ਤਾਜ ਮਹਿਲ, ਇਹਦੇ ਨਜ਼ਦੀਕ ਇੱਕ ਹੋਰ ਥਾਂ ਹੈ, ਜਦੋਂ ਤਾਜ ਮਹਿਲ ਬਣਦਾ ਸੀ ਤਾਂ ਉਹਦੇ ਨੇੜੇ ਦਫਨ ਕੀਤੀ ਸੀ। ਉਹਨੇ ਕਿਹਾ ਮੈਨੂੰ ਉਸ ਕਿਲ੍ਹੇ 'ਚ ਰੱਖੀ, ਮੈਂ ਗੁੰਬਦ ਦੇਖਦਾ ਰਹਾਂ, ਤਾਜ ਮਹਿਲ ਦਿਸਦਾ ਰਹੇ। ਅਤੇ ਜੇ ਉਹਨੇ ਇੱਕ ਇਹੀ ਗੱਲ ਕਹੀ ਕਿ ਤੂੰ ਹਿੰਦੂਆਂ ਨੂੰ ਕਾਫਰ ਕਹਿੰਦਾ, ਮੈਂ ਆਪਣੇ ਪ੍ਰਕਰਨ ਵਿੱਚ ਆਉਣਾ, ਇਹਨਾਂ ਨੂੰ ਕਾਫਿਰ ਨਾ ਕਹਿ, ਬੇਟੇ ਤੇਰੇ ਤੋਂ ਬਹੁਤ ਚੰਗੇ। ਕਿਉਂ? ਉਹ ਕਹਿੰਦਾ ਮਰ ਚੁੱਕਿਆਂ ਬਜ਼ੁਰਗਾਂ ਪਿੱਤਰਾਂ ਨੂੰ ਵੀ ਪਾਣੀ ਦਿੰਦੇ ਨੇ, ਤੂੰ ਕੈਸਾ ਪੁੱਤਰ ਹੈ ਜਿਹੜਾ ਜਿਉਂਦੇ ਬਾਪ ਨੂੰ ਪਾਣੀ ਨਹੀਂ ਦਿੰਦਾ। ਉਹਨੇ ਅੱਗੋਂ ਉੱਤਰ ਘੱਲਿਆ, ਕਿਹੜਾ ਉਹ ਸਿਵਾਂ ਦਾ ਸਿੱਧਾ ਸੀ, ਕਹਿਣ ਲੱਗਾ ਜਿਹੜੀ ਸ਼ਾਹੀ ਨਾਲ ਲਿਖ ਕੇ ਮੈਨੂੰ ਭੇਜਿਆ ਇਹ ਪੀ ਲੈ। ਸਿਰਫ ਇੱਕ ਲਾਲਚ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਕੁਝ ਕਰਾ ਦਿੰਦਾ ਜੋ ਕੁਝ ਕਦੀ ਸੋਚਿਆ ਨਹੀਂ। ਖੇ ਲੋਭਾ ਲੰਪਟ ਸੰਗ ਸਿਰ ਮੋਰ ਹੈ, ਅਨਕ ਲਹਿਲੀ ਲਹਿਰੀ ਕਾਲੋਲ ਤੇ, ਤਾਵੰਤ ਜੀਆਂ ਬਹੁ ਪ੍ਰਕਾਰੰਗ, ਅਨਕ ਭਾਂਤ ਬਹੁ ਡੋਲ ਤੇ, ਨੱਚ ਮਿੱਤਰੰ, ਕੋਈ ਮਿੱਤਰ ਨਹੀਂ ਲਾਲਚ ਦੇ ਸਾਹਮਣੇ, ਨੱਚ ਇਸ਼ਟੰ, ਇਸ਼ਟ ਦਾ ਅਰਥ ਹੁੰਦਾ ਪਿਆਰਾ, ਕੋਈ ਵੀ ਪਿਆਰ ਦਾ ਰਿਸ਼ਤਾ ਨਹੀਂ ਲਾਲਚ ਦੇ ਸਾਹਮਣੇ, ਨੱਚ ਬਾਂਧਵ, ਕੋਈ ਭਰਾਤਰੀ ਭਾਵ ਨਹੀਂ ਲਾਲਚ ਦੇ ਸਾਹਮਣੇ, ਨੱਚ ਮਾਤ ਪਿਤਾ ਤਵ ਲੱਜਿਆ, ਲਾਲਚ ਦੇ ਸਾਹਮਣੇ ਤਾਂ ਮਾਂ ਦਾ ਦੁੱਧ ਤੇ ਬਾਪ ਦੇ ਪਿਆਰ ਵੀ ਕੁਛ ਨਹੀਂ ਹੁੰਦਾ। ਮਹਾਰਾਜ ਕਹਿੰਦੇ ਨੇ ਅਕਰਨ ਕਰੋਤ, ਉਹ ਕੁਝ ਬੰਦੇ ਤੋਂ ਕਰਾਨਾ ਜੋ ਕੁਛ ਨਹੀਂ ਕਰਨਾ ਚਾਹੀਦਾ। ਅਖਾਦਿਆ ਖਾਦਿਨ, ਉਹ ਕੁਝ ਖਵਾ ਦੇਣਾ ਲਾਲਚ ਜਿਹੜਾ ਖਾਣ ਦੀ ਰੁਚੀ ਨਹੀਂ ਕਦੀ ਹੁੰਦੀ। ਅਸਾਜਿਨ ਸਾਜ ਸਮਾਜਿਆ, ਬੰਦਾ ਉਹ ਕੁਝ ਛੱਡ ਯੰਤਰ ਰਚਣ ਲੱਗ ਪੈਂਦਾ, ਉਹ ਕੁਝ ਕਰਨ ਲੱਗ ਪੈਂਦਾ ਜਿਹੜਾ ਬੰਦੇ ਨੂੰ ਕਦੀ ਕਰਨਾ ਨਹੀਂ ਚਾਹੀਦਾ। ਭਗਤ ਧੰਨਾ ਜੀ ਕਹਿੰਦੇ ਨੇ ਭਾਈ ਇਹ ਤੇਰਾ ਮਨ ਤਾਂ ਨਹੀਂ ਟਿਕਦਾ, ਇਹਨਾਂ ਦੋਵਾਂ ਨੇ ਲੁੱਟਿਆ ਹੋਇਆ ਹੈ। ਉਹਨਾਂ ਦੇ ਖਿਆਲ ਮੁਤਾਬਕ ਕਿ ਲਾਲਚ ਬਿਖ ਕਾਮ ਲੁਭਦ ਰਾਤਾ ਮਨ ਬਿਸਰੇ ਪ੍ਰਭ ਖੀਰੇ, ਦੋ ਚੀਜ਼ਾਂ ਨੇ ਪ੍ਰਭੂ ਭੁਲਾ ਦਿੱਤਾ। ਤੀਜਾ ਇਸੇ ਤੁਕ ਵੀ ਸੀ, ਮਨ ਵੀ ਟਿਕਾ ਵਿੱਚ ਨਹੀਂ ਤੇ ਤਨ ਵੀ ਟਿਕਾ ਵਿੱਚ ਨਹੀਂ। ਤੇ ਤੀਜੀ ਗੱਲ ਉਹਨਾਂ ਨੇ ਕਹੀ ਧਨ ਇਹ ਕਿਹੜਾ ਟਿਕਾ ਵਿੱਚ ਰਹਿ ਜਾਂਦਾ। ਸਿਰ ਮੈਂ ਬਾਣੀ ਵਿੱਚੋਂ ਕੁਛ ਪ੍ਰਮਾਣ ਦੇਣੇ ਨੇ, ਇਹਦਾ ਵੀ ਸੁਭਾਅ ਚੱਲਦੇ ਰਹਿਣਾ। ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ, ਬਚਨ ਕੀਤੇ ਮਹਾਰਾਜ ਜੀ ਨੇ ਤਿੰਨ ਪ੍ਰਮਾਣ ਦਿੱਤੇ ਨੇ। ਹਜ਼ੂਰ ਕਹਿੰਦੇ ਨੇ ਹੜਾਂ ਦਾ ਪਾਣੀ, ਜਿੱਥੇ ਕਦੀ ਪਾਣੀ ਕਿਤੇ ਨਾ ਚੜਿਆ ਹੋਵੇ, ਹੜ ਦਾ ਪਾਣੀ ਉੱਚੀਆਂ ਥਾਵਾਂ 'ਤੇ ਵੀ ਚੜ੍ਹ ਜਾਂਦਾ, ਪਰ ਹੜ ਦਾ ਪਾਣੀ ਸਦਾ ਨਹੀਂ ਰਹਿੰਦਾ। ਸਿਆਲ ਦੀ ਰਾਤ, ਸਰਦੀ ਦੇ ਦਿਨ ਹੋਣ, ਸੁੱਕੇ ਕੱਖ ਕੋਈ ਇਕੱਠੇ ਕਰਕੇ ਇਹ ਕਹਿ ਕਿ ਮੈਂ ਇਹਦੇ ਵਿੱਚੋਂ ਹੀਟ, ਇਹਦੇ ਵਿੱਚੋਂ ਗਰਮੀ ਲੈਣੀ ਹੈ, ਹੁਣ ਤਾਂ ਮੈਨੂੰ ਹੀਟ ਦੀ ਲੋੜ ਹੀ ਨਹੀਂ। ਕਹਿਣ ਲੱਗੇ ਆ ਜਿਹੜੇ ਸੁੱਕੇ ਬਲਦੇ ਪਏ ਨੇ ਬੜੇ ਉਤਾਵਲੇ ਨਹੀਂ, ਇਹ ਬਲਦੇ ਵੀ ਬੜੀ ਜਲਦੀ ਨੇ ਤੇ ਰਾਤ ਵੀ ਬੜੀ ਜਲਦੀ ਹੁੰਦੇ। ਕਹਿਣ ਤੋਂ ਮੁਰਾਦ ਹੜ ਆਉਂਦਾ ਪੂਰੇ ਜ਼ੋਰ ਤੇ, ਤੇ ਜਦੋਂ ਆਉਂਦਾ ਉਹ ਕਦੀ ਕਿਸੇ ਦੀ ਪਰਵਾਹ ਕਰਦਾ? ਉਹ ਵੱਟਾਂ, ਉਹ ਬੰਨੇ, ਉਹ ਸ਼ਹਿਰ ਕਿਨਾਰੇ ਸਭ ਕੁਝ ਤੋੜੀ ਜਾਂਦਾ। ਤੇ ਜਦੋਂ ਕਿਤੇ ਧਨ ਦਾ ਹੜ ਆਉਂਦਾ, ਸੱਚਾਈ ਹੈ ਜੇ ਬੰਦਾ ਵੀ ਉਦੋਂ ਕਿਸੇ ਦੀ ਪਰਵਾਹ ਨਹੀਂ ਜੇ ਕਰਦਾ, ਟਿਕਣਾ ਹੈ ਨਹੀਂ, ਹੜ ਚੜ੍ਹ ਕੇ ਆਇਆ।
पर उतरेगा। कखां दी अग इकदम भबाके मार के बलदी है, वह ठंडीक होवेगी। ते गुरु ग्रंथ साहिब जी ने तीजा वचन किया, भाई गर्मी पैंदी होवे ते बदल तेजी नाल दौड़ के सूरज दे सामने आ जाए, ते जे तेरे शरीर उत्ते बदल दी छां आ गई इहदा भरोसा ना करी, क्योंकि बेवफाई है तेरे तो पहला कईआं दे शरीरां उत्तों लंघ के आई। गुरु साहब ने बाणी विच कहा, माई माया छल छलावा है, त्रिन की अगन कखां दी अग, मेघ की छाया, गोबिंद भजन बिन हड़ कह जा। देखो गोबिंद भजन वरते है प्रभु दे सिमरन तो बिना, हड़ दा पानी कखां दी अग ते बदलां दी शाख है, ते धन स्थिर नहीं, मरन लग्या तां सीधी गल जाने नहीं। बड़ी स्पष्ट जी गल, यह तो इन्ना बेवफा कई बार जमद्या बंदियां नूं बहुत कोई दिखा देता। गुरु ग्रंथ साहिब दी बाणी विच हुई है, उहदी खेड है ना। महाराज जी ने बचन किया है, कहिंदे ने इह जदों आउंदा है कई बार बंदे दे जीण दा ढंग होर हो जांदा है, सच्ची मुची उहदी सोच फर्क पै जांदा है। बंदे नूं खाने भी चंगे नहीं लगते, पाने भी चंगे नहीं लगते, उहनूं जिस चुल्हे ते रोटी बकदी सी उह घर भी कई बार चंगा नहीं लगता। ते महाराज कहिंदे ने मरन तो बाद तां की, ਇਹ ਤਾਂ ਜਿਉਂਦਿਆਂ ਵੀ ਫਿਰ ਨਹੀਂ। ਜਿਹੜਾ ਬੰਦਾ 36 ਪ੍ਰਕਾਰ ਦੇ ਭੋਜਨਾਂ ਨੂੰ ਪੈਰਾਂ ਨਾਲ ਠੋਕਰਾਂ ਮਾਰਦਾ, ਕਈ ਵਾਰੀ ਜਦੋਂ ਦੌਲਤ ਚਲੀ ਜਾਂਦੀ ਉਹ ਹੱਥ ਅੱਡ ਕੇ ਰੋਟੀਆਂ ਮੰਗਦਾ ਹੁੰਦਾ। ਤਨ ਮਨ ਧਨ ਨਹੀਂ ਧੀਰੇ, ਸਿਰ ਮਨ ਨੂੰ ਸਮਝਾਉਣ ਲਈ ਮਹਾਰਾਜ ਜੀ ਦੇ ਬਚਨ ਨੇ, ਕਬਹੂ ਖੀਰ ਖਾਂਡ ਘਿਓ ਨਾ ਪਾਵੇ, ਘਿਓ ਸ਼ਬਦ ਹੈ ਉੱਥੇ, ਬਿਹਾਰੀ ਲੱਗੀ ਘੱਗੇ ਨੂੰ, ਕਬਹੂ ਖੀਰ ਖਾਂਡ ਘਿਓ ਨਾ ਪਾਵੇ, ਤੇ ਦੇਖ ਮਾਇਆ ਦੇ ਰੰਗ ਕਬੂ ਘਰ ਘਰ ਟੂਕ ਮੰਗਾਵੇ। ਚਲੀ ਗਈ ਉਹ ਬੰਦਾ ਟੁਕੜੇ ਮੰਗਣ ਲੱਗ ਪਿਆ, ਤੇ ਜਦੋਂ ਟੁਕੜੇ ਨਾ ਮਿਲਣ, ਕਬੂ ਕੂਰਨ ਚਨੇ ਬਿਨਾਵੇ, ਕੂੜੇ ਦੇ ਢੇਰ ਤੇ ਬੈਠਾ ਤੇ ਲੋਕੀ ਮੰਗਦੇ ਨੂੰ ਕੁਝ ਵੀ ਨਹੀਂ ਦਿੰਦੇ, ਤੇ ਕੂੜੇ ਦੇ ਢੇਰ ਤੇ ਹੱਥ ਮਾਰ ਮਾਰ ਕੇ ਬੁਰਕੀਆਂ ਰੋਟੀਆਂ ਦਾਣੇ ਇਕੱਠੇ ਕਰੀ ਜਾ ਰਿਹਾ। ਤੇ ਇਹ ਗਿਲਾਨੀ ਪੈਦਾ ਕਰਨ ਲਈ ਨਹੀਂ, ਨਫ਼ਰਤ ਪੈਦਾ ਕਰਨ ਲਈ ਨਹੀਂ। ਆਪਾਂ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਕਈ ਬੰਦੇ ਐਸੇ ਮੈਂ ਦੇਖੇ ਨਾਲੀਆਂ ਵਿੱਚ ਗੰਦੀਆਂ ਵਿੱਚ ਹੱਥ ਮਾਰ ਕੇ ਦਾਣੇ ਕੱਢਦੇ ਨੇ ਤੇ ਧੋ ਕੇ ਖਾਈ ਜਾਂਦੇ। ਹਿੰਦੁਸਤਾਨ ਵਿੱਚ ਕੋਈ ਦੇਖਣ ਨੂੰ ਮਿਲਦਾ ਹੈ? ਮਹਾਰਾਜ ਕਹਿੰਦੇ ਨੇ ਕੀ ਇਹ ਟਿਕ ਗਈ? ਕਬੂ ਕੂਰਨ ਚਨੇ ਬਿਨਾਵੇ, ਜਿਉਂ ਰਾਮ ਰੱਖ ਹੈ ਤਿਉਂ ਰਹੀਏ ਰੇ ਭਾਈ, ਹਰ ਕੀ ਮਹਿਮਾ ਕਿਚ ਕਥਨ ਨਾ ਜਾਈ। ਇਹਦਾ ਕੋਈ ਪਤਾ ਨਹੀਂ ਕਿਹੜੀ ਖੇਡ ਵਰਤਾ ਦਿੰਦੀ। ਮੈਂ ਸਿਰਫ ਦੋ ਪ੍ਰਮਾਣ ਲਏ ਨੇ, ਜਿਉਂਦਿਆਂ ਵੀ ਛੱਡ ਦੀਏ ਤੇ ਮਰਨ ਤੋਂ ਬਾਅਦ ਤਾਂ ਕਿੱਥੇ ਨਾਲ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਹੈ ਕਿ ਰਾਜੇ ਰਈਅਤ ਸਿਕਦਾਰ ਕੋਈ ਨਾ ਰਹਿਸੀਓ, ਨਹੀਂ ਥੇ ਰਹਿ ਗਏ ਹੱਟ ਪੱਟਣ ਬਾਜ਼ਾਰ, ਹੁਕਮੀ ਢਹਿਸੀਓ, ਜਿੱਥੇ ਕਦੀ ਬਾਜ਼ਾਰ ਸਨ ਦੁਕਾਨਾਂ ਸਨ, ਪਰਮਾਤਮਾ ਦਾ ਹੁਕਮ ਵਰਤਿਆ ਉਹ ਖੰਡਰਾਤ ਹੋ ਗਏ, ਢਹਿ ਢੇਰੀ ਹੋ ਗਏ। ਹੱਟ ਪੱਟਣ ਬਾਜ਼ਾਰ ਹੁਕਮੀ ਢੈਸੀਓ, ਪੱਕੇ ਬੰਕ ਦੁਆਰ, ਮੂਰਖ ਜਾਣੇ ਆਪਣੇ ਦਰਬ ਭਰੇ ਭੰਡਾਰ, ਰੀਤੇ ਇੱਕ ਖਣੇ, ਉੱਥੇ ਖਣੇ ਸ਼ਬਦ ਹੈ, ਕਹਿੰਦੇ ਭੰਡਾਰੇ ਭਰੇ ਪਏ ਸਨ, ਇੱਕ ਖਿੰਨ ਲੱਗਾ ਇੱਥੇ ਭੰਡਾਰਿਆਂ ਵਾਲਿਆਂ ਦੇ ਭੰਡਾਰੇ ਵੀ ਖਾਲੀ ਹੋ ਗਏ। ਦਰਬ ਭਰੇ ਭੰਡਾਰ ਰਾਤ ਰੀਤੇ ਇੱਕ ਖਣੇ, ਤੰਬੂ ਪਰਗ ਨਿਵਾਰ ਸਰਾਇਚੇ ਲਾਲਤੀ, ਸੋਹਣੇ ਸ਼ਮਿਆਨੇ, ਸੋਹਣੇ ਪਲੰਗ, ਸੋਹਣੇ ਘਰ। ਮਹਾਰਾਜ ਕਹਿੰਦੇ ਨੇ ਜਿਹੜੇ ਚਮਕਾਂ ਮਾਰਦੇ ਪਏ ਸਨ ਸ਼ਮਿਆਨੇ ਚਾਦਰਾਂ ਸੱਚ ਏਵੇ, ਤੰਬੂ ਪਲੰਗ ਨਿਵਾਰ ਸਰਾਇਚੇ ਲਾਲਤੀ, ਨਾਨਕ ਸੱਚ ਦਾ ਤਾਰ ਸੁਨਾਖ ਕੁਦਰਤੀ। ਸਭ ਕੁਝ ਚਲਾ ਗਿਆ ਦਸ਼ਮੇਸ਼ ਪਿਤਾ ਜੀ ਦਾ। 33 ਸਵਈਆਂ ਵਿੱਚ ਇੱਕ ਬਚਨ ਹੈ, ਉਹ ਸਵਈਆ ਵੀ ਅੱਜ ਕੱਲ੍ਹ ਇਸ ਸ਼ਬਦ 'ਤੇ ਟੁਕੇਗਾ। ਅਤੇ ਫਿਰ ਮੇਰੀ ਬੇਨਤੀ ਜੇ ਕਿ ਭਗਤ ਸਾਹਿਬ ਦੀ ਰਚਨਾ ਸੀ ਆਧਾਰ ਬਣਾਈਏ, ਉਹ ਮੈਂ ਗੱਲ ਦੁਹਰਾ ਦਿਆਂ। ਉਹ ਇਸ ਕਰਕੇ ਕਿਉਂਕਿ ਆਪਾਂ ਸਾਖੀ ਸੁਣਦੇ ਹਾਂ ਕਿ ਮੱਝਾਂ ਚਾਰੀਆਂ, ਡੰਗਰ ਚਾਰੇ, ਭਗਤ ਦਾ ਖੂਹ ਕਿਹੜਿਆ, ਇਹ ਸਾਰੀਆਂ ਗੱਲਾਂ ਨੇ ਪਰਮਾਤਮਾ ਲਈ, ਕਰਨੀਆਂ ਕੋਈ ਔਖੀਆਂ ਨਹੀਂ। ਪਰ ਉਸ ਮਹਾਂਪੁਰਖ ਦਾ ਫਲਸਫਾ ਪੜ੍ਹੀਏ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਉਹ ਕਹਿੰਦੇ ਕੀ ਪਏ। ਉਹ ਕਹਿੰਦੇ ਪਏ ਆ ਕਿ ਬੜੇ ਜਨਮ ਹੋ ਗਏ ਪਰ
ਭਟਕਦਿਆਂ ਨੂੰ ਚੈਨ ਨਹੀਂ। ਭਰਮਤ ਫਿਰਤ ਬੋ ਜਨਮ ਬਿਲਾਨੇ, ਤਨ ਮਨ ਧਨ ਨਹੀਂ ਧੀਰੇ। ਤਨ ਵੀ ਨਹੀਂ ਟਿਕਦਾ, ਮਨ ਵੀ ਨਹੀਂ ਟਿਕਦਾ, ਧਨ ਵੀ ਨਹੀਂ ਟਿਕਦਾ। ਗੁਰੂ ਦਸ਼ਮੇਸ਼ ਪਿਤਾ ਜੀ ਦਾ ਇੱਕ ਬਚਨ ਹੈ, ਇਹ ਸੀ ਜਿਉਂਦਿਆਂ ਵੀ ਛੱਡਦਾ ਤੇ ਮਰਿਆਂ ਵੀ ਛੱਡਦਾ। ਮਰਿਆਂ ਤੇ ਪਰ ਕਹਾਣੀ ਖਤਮ ਹੀ ਨਾ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਹੋਰ ਹੈ, ਕਹਿੰਦੇ ਨੇ ਆਮ ਤੌਰ ਤੇ ਪਤੀ ਦੀ ਮੌਤ ਹੋ ਜਾਏ, ਸਿਰਫ ਉਦਾਹਰਣ ਹੈ ਸਮਝਣ ਲਈ, ਤੇ ਇਸਤਰੀ ਲਈ ਬੜਾ ਮੁਸ਼ਕਲ ਹੈ। ਤੇ ਜੋ ਪਤੀ ਨਾਲ ਰਾਜ ਸੁਖ ਹੈ, ਠੀਕ ਹੈ, ਪੁੱਤਰ ਹੋਣ, ਨੂੰਹਾਂ ਹੋਣ, ਪੋਤੇ ਹੋਣ, ਜਿਹੜਾ ਹੱਕ ਪਤੀ ਵੇਲੇ ਹੁੰਦਾ। ਪੁੱਤਰ ਭਾਵੇਂ ਦੁੱਧ ਪੀ ਕੇ ਜਵਾਨ ਹੋਏ, ਫਿਰ ਵੀ ਹੱਥ ਨੂੰ ਮੰਗਦੇ ਅੰਦਰੋਂ ਥੋੜ੍ਹੀ ਜੀ ਗਲਾਨੀ ਜੀ ਹੋਣ ਲੱਗ ਪੈਂਦੀ, ਮੈਨੂੰ ਬਖਸ਼ ਦਿਓ। ਉਹਨਾਂ ਨੇ ਇੱਕ ਸ਼ਬਦ ਕਿਹਾ, ਕਹਿਣ ਲੱਗੇ ਪਤੀ ਚਲਾ ਜਾਏ, ਔਰਤ ਬੇਖਾਲ ਹੈ, ਪਰ ਕਹਿੰਦੇ ਨੇ ਜਦੋਂ ਮਾਇਆ ਦਾ ਖਸਮ ਕੋਈ ਮਰਦਾ, ਮਾਇਆ ਹੱਸਦੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਜੇ ਪੁੱਛੀਏ ਵੀ ਸਾਰੇ ਸੋਗ ਚ ਤੂੰ ਕਿਉਂ ਹੱਸਣੀ ਹੈ, ਤੈਨੂੰ ਪਤਾ ਨਹੀਂ ਕਿ ਜਿਹਨੇ ਸੀਨੇ ਨਾਲ ਲਾ ਕੇ ਸਾਂਭਿਆ ਤੇ ਉਹ ਚਲਾ ਗਿਆ, ਤੈਨੂੰ ਰੋਣਾ ਨਹੀਂ? ਕਹਿਣ ਲੱਗੀ ਮੈਂ ਇਸ ਕਰਕੇ ਹੱਸਣੀ ਹਾਂ, ਅੱਗੇ ਕਿਹਨੇ ਸਾਂਭਿਆ ਸੀ, ਉਹਦੇ ਜਾਨ ਦੀ ਦੇਰ, ਹੁਣ ਕਈ ਸਾਂਭਣ ਵਾਲੇ ਆ ਜਾਣ। ਮਹਾਰਾਜ ਜੀ ਨੇ ਕਿਹਾ ਖਸਮ ਮਰੈ ਤੋ ਨਾਰ ਨਾ ਰੋਵੈ, ਧਨ ਨਹੀਂ ਧੀਰੇ, ਉਸ ਰਖਵਾਰੋ ਔਰੇ ਹੋਵੇ, ਉਹਨੂੰ ਰੱਖਣ ਵਾਲਾ ਕੋਈ ਆ ਗਿਆ। ਗੁਰੂ ਗੋਬਿੰਦ ਸਿੰਘ ਜੀ ਦਾ ਇਹ ਸਵਈਆ ਹੈ, ਤੋ ਤੁਨ ਤਿਆਗਤ ਹੀ ਸੁਣ ਵੇ ਜੜ, ਜੜ ਦਾ ਅਖਰੀ ਅਰਥ ਮੂਰਖ। ਕਹਿੰਦੇ ਨੇ ਮੂਰਖ ਬੰਦਿਆ ਮਨਾ ਸਮਝਾਉਣ ਲਈ, ਸਰੀਰ ਤੇਰੇ ਵਿੱਚੋਂ ਆਤਮਾ ਉੱਡਦਿਆਂ ਸਾਰ ਸਾਰਿਆਂ ਨੇ ਕਹਿਣਾ ਮਰ ਗਿਆ। ਤੋ ਤੁਨ ਤਿਆਗਤ ਹੀ ਸੁਣ ਵੇ ਜੜ, ਪ੍ਰੇਤ ਬਖਾਨ ਤੇਰੇ ਹੈ ਭਗ ਜੈ ਹੈ, ਜਦੋਂ ਮਰਿਆ ਫਿਰ ਤੇਰੇ ਖੂਨ ਦੇ ਰਿਸ਼ਤੇ, ਤੇਰੇ ਸੁਹਿਰਦ ਰਿਸ਼ਤੇ ਜਿਹੜੇ ਨੇ ਤੇਰੇ ਨੇੜੇ ਇਕੱਠੇ ਹੋ ਗਏ, ਪੁੱਤਰ ਕਲੱਤਰ ਸੁਮਿੱਤਰ ਸਖਾ, ਚਾਰ ਸ਼ਬਦ ਦਸ਼ਮੇਸ਼ ਪਿਤਾ ਜੀ ਨੇ ਲਏ, ਪੁੱਤਰ ਇਸਤਰੀ ਚੰਗੇ ਮਿੱਤਰ ਤੇ ਰਿਸ਼ਤੇਦਾਰ ਸਾਰੇ ਇਕੱਠੇ ਹੋਏ, ਤੇ ਕਹਿੰਦੇ ਨੇ ਕਿਸੇ ਨੇ ਵੀ ਤੇਰੇ ਹੱਕ 'ਚ ਵੋਟ ਨਹੀਂ ਪਾਇਆ। ਸਾਰਿਆਂ ਨੇ ਇਕੱਠੇ ਹੋ ਕੇ ਕਿਹਾ ਵੀ ਹੁਣ ਕੱਢਣ ਦਾ ਵੇਲਾ ਨਿਸ਼ਚਿਤ ਕਰ, ਕਿਸੇ ਤੇ ਨਹੀਂ ਕਿਹਾ ਵੀ ਘਰ ਰੱਖ ਲਓ। ਪੁੱਤਰ ਕਲੱਤਰ ਸੁਮਿੱਤਰ ਸਖਾ, ਇਹ ਬੇਗ ਨਕਾਰੋ ਆਇਸ ਦਹਿ ਹੈ। ਮਹਾਰਾਜ ਕਹਿੰਦੇ ਨੇ ਭੌਣ ਥਿਰ ਨਹੀਂ ਧੰਨ, ਘਰ ਭੰਡਾਰ ਧਰਾ ਗੜ ਜੇਤਕ, ਛਾਂਤ ਪ੍ਰਾਣ ਬੇਗਾਨ ਕਹਿ ਹੈ, ਪ੍ਰਾਣ ਨਿਕਲਣ ਦੀ ਦੇਰ ਸੀ, ਧਨ ਵੀ ਪਦਾਰਥ ਵੀ ਕੱਪੜੇ ਵੀ ਹਰ ਚੀਜ਼ ਬੇਗਾਨੀ ਕਹੀ ਗਈ, ਭਾਈ ਤੇਰਾ ਨਾਲ ਤਾਂ ਧਨ ਵੀ ਨਾ ਰਿਹਾ। ਛਾਂਤ ਪ੍ਰਾਣ ਬੇਗਾਨ ਕਹਿ ਹੈ, ਚੇਤ ਰਚੇਤ ਅਚੇਤ ਮਹਾਂਪਾਸ਼ ਅੰਤ ਕੀ ਵਾਰ ਅਕੇਲੋ ਹੀ ਜੈ, ਧਨ ਵੀ ਨਾਲ ਨਹੀਂ, ਨਾ ਮਨ ਟੇਕ ਰਿਹਾ ਹੈ, ਨਾ ਧਨ ਟੇਕ ਰਿਹਾ ਹੈ, ਨਾ ਤਨ ਟੇਕ ਰਿਹਾ ਹੈ। ਅਤੇ ਭਗਤ ਧੰਨਾ ਜੀ ਕਹਿੰਦੇ ਨੇ ਸਿਰਫ ਦੋ ਹੀ ਗੱਲਾਂ ਇਹਨੂੰ ਆਪਣੇ ਪਿੱਛੇ ਲਾ ਕੇ ਭੱਜੀ ਫਿਰਦੀਆਂ ਨੇ, ਦੌੜੀ ਫਿਰਦੀਆਂ ਨੇ, ਉਹ ਹੈ ਇੱਕ ਕਾਮ ਅਤੇ ਦੂਜਾ ਲਾਲਚ। ਸ਼ਬਦ ਦੀ ਤੁੱਕ ਵੱਲ ਆ ਜਾਈਏ ਕਿ ਭਰਮਤ ਫਿਰਤ ਬਹੁ ਜਨਮ ਬਿਲਾਨੇ, ਬਹੁਤ ਜਨਮ ਹੋ ਗਏ ਨੇ ਭਟਕਦਿਆਂ ਨੂੰ, ਤਨ ਮਨ ਧਨ ਨਹੀਂ ਧੀਰੇ, ਨਾ ਤਨ ਨਾ ਮਨ ਅਤੇ ਨਾ ਧਨ ਟਿਕਿਆ, ਲਾਲਚ ਵਿਖ ਕਾਮ ਲੁਭਦ ਰਾਤਾ, ਲਾਲਚ ਵਿੱਚ ਅਤੇ ਵਾਸ਼ਨਾ ਦੇ ਜ਼ਹਿਰ ਵਿੱਚ ਇਹ ਫਸ ਗਿਆ, ਲੋਭਾਇਮਾਨ ਹੋ ਗਿਆ। ਅਤੇ ਸਾਹਿਬ ਕਹਿੰਦੇ ਨੇ ਕਿ ਮਨ ਵਿਸਰੇ ਪ੍ਰਭ ਹੀਰੇ, ਹੀਰੇ ਦਾ ਅਰਥ ਕਰਾਂਗੇ ਸ਼ੁੱਧ, ਹੀਰੇ ਦਾ ਅਰਥ ਕਰਾਂਗੇ ਚਮਕਦਾ, ਹੀਰੇ ਦਾ ਅਰਥ ਕਰਾਂਗੇ ਪ੍ਰਕਾਸ਼। ਬਾਕੀ ਸਭ ਕੁਝ ਹਨੇਰਾ ਸੀ, ਜਿਹੜਾ ਹੀਰੇ ਦੀ ਤਰ੍ਹਾਂ ਸ਼ੁੱਧ, ਹੀਰੇ ਦੀ ਤਰ੍ਹਾਂ ਚਮਕਦਾ, ਹੀਰੇ ਦੀ ਤਰ੍ਹਾਂ ਸੱਚਾ ਸੀ, ਉਸ ਪਰਮਾਤਮਾ ਹੀਰੇ ਨੂੰ ਮਨ ਵਿੱਚੋਂ ਵਿਸਾਰ ਦਿੱਤਾ, ਉਹ ਵਿਸਰ ਗਿਆ। ਅਤੇ ਜਦੋਂ ਉਹ ਵਿਸਰਦਾ ਤੇ ਮਹਾਰਾਜ ਕਹਿੰਦੇ ਨੇ ਉਹਦਾ ਵਿਸਰ ਜਾਣਾ ਹੀ ਅੰਦਰ ਵਾਸ਼ਨਾਵਾਂ ਨੂੰ, ਅੰਦਰ ਦੀਆਂ ਦੁਬਧਾਵਾਂ ਨੂੰ, ਅੰਦਰ ਦੀਆਂ ਸਾਰੀਆਂ ਖੇਡਾਂ ਨੂੰ ਜਨਮ ਦਿੰਦਾ ਹੈ। ਇਸੇ ਵਿਚਾਰ ਨੂੰ ਅੱਜ ਸਿਰ ਮੈਂ ਇੰਨੀ ਕੁ ਵਿਚਾਰ ਕਰਨੀ ਹੈ। ਇਹ ਜਿਹੜਾ ਅੱਗੇ ਬਚਨ ਚੱਲਦਾ ਹੈ, ਮਨ ਵਿਸਰੇ ਪ੍ਰਭ ਹੀਰੇ, ਇਸ ਤੁੱਕ ਨੂੰ ਅੱਗੇ ਲੈ ਕੇ ਲੜੀ ਸ਼ੁਰੂ ਕਰਾਂਗੇ, ਕਿਵੇਂ ਹੀਰਾ ਪਰਮਾਤਮਾ ਵਿਸਰਦਾ, ਉਹਦਾ ਵਿਸਰਨਾ ਸੱਚੀ ਮੁੱਚੀ ਮੌਤ ਹੈ। ਜੇ ਗੁਰਬਾਣੀ ਮੁਤਾਬਕ ਦੇਖੀਏ
ਸਾਹਿਬ ਕਹਿੰਦੇ ਨੇ ਮਰਨ ਬਿਸਰੰ ਗੋਬਿੰਦ ਹੈ ਜੀਵਨੰਗ ਹਰ ਨਾਮ ਧਿਆਵਨ ਹੈ ਆਖਾਂ ਜੀਵਾਂ ਵਿਸਰੈ ਮਰ ਜਾਓ ਜਾਂ ਸਾਹਿਬ ਕਹਿੰਦੇ ਨੇ ਕੀ ਵਿਸਰੈ ਦੁੱਖ ਬਹੁਤਾ ਲਾਗੈ ਦੁੱਖ ਲਾਗੈ ਤੂੰ ਵਿਸਰ ਨਹੀਂ ਇਹ ਕੱਲ੍ਹ ਅਸੀਂ ਵਿਚਾਰਾਂਗੇ ਕਿ ਜਦੋਂ ਪਰਮਾਤਮਾ ਹੀਰਾ ਵਿਸਰਦਾ ਉਦੋਂ ਬੰਦੇ ਦੇ ਅੰਦਰ ਦੀ ਹਾਲਤ ਕੀ ਬਣਦੀ ਹੈ ਇੰਨੀਆਂ ਕੁ ਬੇਨਤੀਆਂ ਅੱਜ ਸਵੀਕਾਰ ਕਰਿਓ ਬੇਅੰਤ ਭੁੱਲਾਂ ਹੋਈਆਂ ਨੇ ਸਾਧ ਸੰਗਤ ਜੀ ਆਪ ਜੀ ਕਿਰਪਾ ਕਰਕੇ ਬਖਸ਼ ਦੇਣਾ ਆਓ ਕਰੋ ਕਿਰਪਾਲਤਾ ਜਿਤਨੇ ਵੀ ਆਪ ਜੀ ਗੁਰੂ ਚਰਨਾਂ ਵਿੱਚ ਉਪਸਥਿਤ ਹੋਏ ਹੋ ਥੋੜ੍ਹਾ ਜਿਹਾ ਸਮਾਂ ਆਪਾਂ ਨਾਮ ਜਪ ਲਈਏ ਉਸ ਤੋਂ ਬਾਅਦ ਸੰਪੰਨਤਾ ਹੈ ਕਰੋ ਕਿਰਪਾ ਔਰ ਉਚਾਰਨ ਕਰੋ ਜੀ ਵਾਹਿ ਗੁਰੂ ਵਾਹਿਗੁਰੂ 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 ਵਾਹਿ